काशी टीवी दे सेहत प्रेमियों प्यारा बंगड़ वालों आप सब नूं प्यार भरी जय गुरदेव नमस्कार सत श्री अकाल आदाब जय भीम। उम्मीद है कि जिथे कितें भी आप काशी टीवी देख रहे हो अपने परिवारां च राजी खुशी होवोगे। तो हुण आपां एक घंटा कवि दरबार सजाउणा है और सब तो पहला मैं अपनी कविता बोलांगा और उस तो बाद जदों मेरी कविता फिनिश होई तुसीं अपनी रचनावां लैके आउणियां वधिया तो वधिया। और टेलीफोन नंबर दा तुहानू पता है 03007702246। अगर बाहरों लाना है तो 0044 भुलना नहीं फिर 03007702246 ला के तुसीं साडे ताईं पहुँच सकते हो। मम्मी साहब तुहानू मेरे नाल पहुँचाउणगे और मैं अगे तुहानू सारे संसार दे नाल गलबात करावांगा। मेरी कविता मेरी रचना दे अज बोल हन कवि ते कविता दे बोल। ये किसी ने मैनु सिफारिश की थी कि कविता असी जरूर सुननी चाहते हाँ जिदे जिंदगी की बहुत सच्ची असलीयत तुसीं दसदे हो। है तो हर कविता असलीयत ते हुंदी है। सो लिखा है कि कभी जब गीत दर्दमई गाया तो धरती का सीना तो अंबर ताई थरथराया। क्यों कहिंदे कभी जब गीत दर्दमई गाया तो धरती का सीना तुर अंबर ताई थरथराया। कहिंदे ओ ढेर तो कविता लिखदा सी उन सीधा मखलूक ही दिसदा सी जद जीवन दे छंद मिला के शब्दां दी ऐनक ला के उन्हां अखरां ताई सजाया कोमल जहे सुभ जहे फुल्लां नूं। इंसान एक फुल्लां दी निहाई हुंदा कोमल सुभ जहे फुल्लां नूं जद कंडियां थी गया रुलाया तां धरती दा सीना तुर अंबर ताई थरथराया थरथराया। दोस्तों लिखारी जो है वह निक्के बंदियां दा पजारी सी उन्हें जिंद बस्तियां कुलियां च खुद गुजारी सी उहदे वडेरे दुखां च रौ मर गए गुलामां दी जिंदगी नरक दरिंदगी बेबस बेचारे जर गए क्योंकि शैतान दा चलदा राह सी भगवान भी शायद उन्हां दे साथ सी। टोंग दियां पोथियां दा सहारा सी उच्चियां दा सरवाया जिन्हां कहर दा कोर सितम सी मचाया। सो कभी जद गीत दर्दमई गाया तां धरती दा सीना तुर अंबर ताईं थरथराया। लिखा है कि ओ मजलूम दूर ग्रां तो लेंदे पासे रहिंदे सी। जा के देख लैणा भारत दी बणतर ओ दूर ग्रां तो लेंदे पासे रहिंदे सी उन्हां दे परछावें तो भी बंदे थू थू बदबो कहिंदे सी। ओ भिन्न रंग तो भिन्न नहीं कोई काले सन ते उन्हां दे नैण नक्श भी उच्चियां वाले सन पर वर्ण वर्ण ने ऐसा तीर चलाया। ये वर्ण वर्ण जते खत्म नहीं हुंदी भारत दे विच समानता कदे नहीं आएगी पर वर्ण वर्ण ने ऐसा तीर चलाया एक हाकम हाकम सज गया ते एक नूं दास बनाया जात पा दा शैताना सी ढवंज रचाया ढवंज जिहड़ा अज भी चलिया जा रहा है। सो कभी जद गीत दर्दमई गाया तां धरती दा सीना तुर अंबर ताई थरथराया। उन्हां दी नगरी सूरज राजा लंघणों डरदा सी उन्हां दी नगरी सूरज राजा लंघणों डरदा सी ओह दूरों ही परिक्रमा करदा सी गगन सुची हवा देणों शर्माउंदी सी उस पासे पहुँचद्यां कोई सड़ियां जिहा रंग विखाउंदी सी कुदरत दे जलवे दा ऐसा गलबा छाया सी रब अपनी होंद तो निकरमत रुसियाया ते शर्माया सी किंज कादर अपनी हस्ती गुआई सी कवि अज ताईं समझ ना पाया। सो जद उन्हें गीत दर्दमई गाया तो धरती दा सीना तुर अंबर ताईं थरथराया। दुनिया वालियो ये खेल चंद दिनां दी कहानी नहीं ये दर्दां भरे हालात युगां जेड़ पुराने नहीं ये तो सदियां पर सदियां बीतियां जालमा हदो बद मनाइयां कीतियां किसे कुफर दी बेदर्द हकीकत कदे किसे पछाणी ही नहीं। सदियां तो कोई आलम आया ना उन्हें सुत्यां ताईं जगाया ना
फिर किरण जागी एक गवर्धन सीर तो चमार माधे रविदास नूरी नज़ीर तो। उन्हें इंसाफ का संख बजा दिता ते पखंड का दुख मुड़ा दिता। वह बौड़िया कांशी हो राम बनजारा ते दीन दुखियां का सहारा। रब रूप वो इंसानी जामे आया सो कभी जद गीत दर्दमय गाया तो धरती दसीना तुर अंबर ताई थर थराया। गुरु जी ने वर्ण वेदां थी चुटला दिता एक सोहंग सतनाम हरि द शब्द फरमा दिता ते हथी किरती सेध सिखाई सब नू रौ गृहस्थी एक ईश्वर दी टेक समझाई कि रब सबना लई सांझा ते प्यारा है। वो ब्राह्मण लई कोई नेड़ कदीम ना कोई ना ही शूद्र लई कोई दुप्यारा है। वो मंदिर मसीतां मड़ियां मस्जिदां छुपके किधरे बैठा नहीं उदे नाम लैण दा उच्चियां लई निश्चित ठेका नहीं। वो तो सब दे अंदर वसदा है जिहड़ा उहनू सच्चे दिलों ध्यौंदा वो हरिओम संग एकमिक हो सकता है। प्यारा उस ओंकार दा एक मन हो ध्यान तरे उहदी रजा तरह अपना जीवन बसर करे। बस उहनू सिमर सिमर उहने है चित पाया वो मेरे रोम रोम च है समाया सो कभी जद गीत दर्दमय गाया तो धरती दा सीना तुर अंबर ताई थर थराया थर थराया थर थराया। ए सी जी मेरी कविता। उम्मीद है कि थानू ठीक अच्छी लगे होगी। हुण लाइनां खुलियां हन तुसीं आओ। कोर आ गई है जी जिया नू जय गुरदेव जी। हैलो हैलो हाँ जी जय गुरदेव मेरी भैन। हेलो वीर जी प्यारी प्यारी जय गुरदेव जी। अच्छा मेरी भैन जी जी आया नू। हाँ जी थैंक यू वीर जी। मैं हाजरी ला ली पहला। थोड़ी लाइन बहुत बढ़िया लग गई है। हाँ जी जय गुरदेव जी। हाँ जी धन गुरदेव वीर जी जिन्ने भी सुनने वाले जिन्ने भी आने वाले सारे आशा मर जी वालों प्यारी प्यारी जय गुरदेव। हाँ जी धन गुरदेव तुसी बहुत बढ़िया। मैं अज लैके आई हाँ संत राम उदास जी दी। संत राम उदासी जी हाँ जी क्या बात है। हाँ जी जी कदी कदी मैं क्या इन्हां दी कविता मैनूं सोहणी लग रही है। मैनूं बहुत उन्हां दी हर कविता बहुत बढ़िया लगदी है क्योंकि वह असल इंसानियत नाल जुड़े हुए शायर सी। हाँ जी हाँ जी ये कहते कमियां दा बेड़ा इन्हां दा जिहड़ी कविता है। हाँ जी हाँ जी मां ਧਰਤੀਏ ਤੇਰੀ ਗੋਦ ਨੂੰ ਹੋਰ ਬਥੇਰੇ। ਹਾਂ ਜੀ ਮਾਂ ਧਰਤੀਏ ਨੀ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਹੋਰ ਬਥੇਰੇ ਚੜਦਾ ਰਹੀ ਵੇ ਸੂਰਜ ਕਮੀਆਂ ਦੇ ਵਿਹੜੇ ਕਮੀਆਂ ਦੇ ਵਿਹੜੇ ਕਿਆ ਬਾਤ ਹੈ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ। ਹਾਂ ਜੀ ਜਿੱਥੇ ਮਿਲਣ ਅੰਗੂਠੇ ਤੰਗੀਆਂ ਨੂੰ ਜਿੱਥੇ ਬਾਲ ਤਰਸਦੇ ਕੰਘੀਆਂ ਨੂੰ ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਘਰੇੜੇ ਤੂੰ ਵਗਦਾ ਨਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ ਕਿਆ ਬਾਤ ਹੈ ਜਿੱਥੇ ਰੂਹ ਬਣ ਗਈ ਇੱਕ ਹਵਾ ਹੈ ਜਿੱਥੇ ਰੂਹ ਬਣ ਗਈ ਇੱਕ ਹਵਾ ਹੈ ਜਿੱਥੇ ਜ਼ਿੰਦਗੀ ਇੱਕ ਪਛਤਾਵਾ ਹੈ ਜਿੱਥੇ ਅਣਖ ਦਾ ਲਾਵਾ ਹੈ ਜਿੱਥੇ ਅਕਲ ਮਸੋਸੀ ਮੁੜ ਪਈ ਦਾ ਰੋਜ ਤਪੇੜੇ ਤੂੰ ਵਗਦਾ ਰਹੀ ਵੇ ਤੂੰ ਵਗਦਾ ਰਹੀ ਵੇ ਸੂਰਜਾ ਕਮੀਆਂ ਦੇ ਵਿਹੜੇ ਤੂੰ ਚੜਦਾ ਰਹੀ ਵੇ ਸੂਰਜਾ ਕਮੀਆਂ ਦੇ ਵਿਹੜੇ ਹਾਂਜੀ ਜਿੱਥੇ ਲੋਕ ਬੜੇ ਮਜਬੂਰ ਜਿਹੇ ਦਿੱਲੀ ਦੇ ਦਿਲ ਤੋਂ ਦੂਰ ਜਿਹੇ ਭੁੱਖਾਂ ਵਿੱਚ ਮਸ਼ਹੂਰ ਜਿਹੇ ਜਿੱਥੇ ਮਰਕੇ ਚਾਂਡਲ ਜਿੱਥੇ ਮਰਕੇ ਚਾਂਬਲ ਜਾਮਦੇ ਹਨ ਭੂਤ ਜਠੇਰੇ ਤੂੰ ਮਗਦਾ ਰਹੀ ਵੇ ਸੂਰਮਾ ਕਹਿੰਦੇ ਵਿਹੜੇ ਜਿੱਥੇ ਬੰਦਾ ਜੰਮਦਾ ਸੀਰੀ ਹੈ ਬੱਚਿਆਂ ਦੀ ਮੀਰੀ ਪੀਰੀ ਹੈ ਜਿੱਥੇ ਕਰਜੇ ਹੇਠ ਪਜੀਰੀ ਹੈ ਬਾਪੂ ਦੇ ਕਰਜ ਦਾ ਸੂਤ ਤੇ ਪੁੱਤ ਜੰਮਦੇ ਜਿਹੜੇ ਤੂੰ ਤੂੰ ਮਗਦਾ ਰਹੀ ਮਗਦਾ ਰਹੀ ਵੇ ਸੂਰਜਾ ਕੰਬੀਆਂ ਦੇ ਵਿਹੜੇ ਜੇ ਸੋਕਾ ਇਹ ਵੀ ਸੜਦੇ ਨੇ ਜੇ ਡੋਬਾ ਇਹ ਵੀ ਮਰਦੇ ਨੇ ਕਦੀ ਸੋਕਾ ਪੈਂਦਾ ਕਦੀ ਡੁੱਬ ਜਾਂਦੀ ਫਸਲਾਂ ਹਾਂਜੀ ਹਾਂਜੀ ਸਭ ਕਹਿਰ ਇਹਨਾਂ ਸਿਰ ਵਰਦੇ ਨੇ ਤੇ ਫਸਲਾਂ ਨੇ ਛੱਡ ਜਾਂਦੀਆਂ ਅਰਮਾਨ ਤਰੇੜੇ ਮਗਦਾ ਰਹੀ ਵੇ ਸੂਰਜਾ ਕੰਬੀਆਂ ਦੇ ਵਿਹੜੇ ਕੰਬੀਆਂ ਦੇ ਵਿਹੜੇ
ਜਿੱਥੇ ਹਾਰ ਮੰਨ ਲਈ ਜੀਵਾਂ ਨੇ, ਹਾਂ ਜਿੱਥੇ ਪੂੰਜ ਕੇ ਕਾਮਾਂ ਨੇ, ਆਹਾ ਜਿੱਥੇ ਅਣਵਿਆਹੀਆਂ ਹੀ ਮਾਵਾਂ ਨੇ, ਓਹੋ ਹੋ ਜਿੱਥੇ ਧੀਆਂ ਜਿੱਥੇ ਧੀਆਂ ਹੋ ਕੇ ਲੈਂਦੀਆਂ ਅਸਮਾਨ ਦੇ ਵੇੜੇ, ਮਗਦਾ ਰਹਿੰਦੇ ਸੂਰਜ ਅੜਮੀਆਂ ਦੇ ਵੇੜੇ ਜੀ, ਜਿੱਥੇ ਰੋਟੀ ਵਿੱਚ ਮਨ ਘੁੱਟਿਆ ਹੈ, ਜਿੱਥੇ ਹਨੇਰਾ ਦੱਬ ਕੇ ਜੁਟਿਆ ਹੈ, ਬਿਲਕੁਲ ਗੈਰਤ ਦਾ ਦਾਗ ਜੁਟਿਆ ਹੈ, ਜਿੱਥੇ ਆਖੇ ਪੋਟਾਂ ਵਾਲਿਆਂ ਟਟਵੇਰ ਸਹੇੜੇ, ਮਗਦਾ ਰਹਿੰਦੇ ਸੂਰਜ ਅੜਮੀਆਂ ਦੇ ਵੇੜੇ, ਵਾਹ ਵਾਹ ਤੂੰ ਆਪਣਾ ਆਪ ਮਚਾਉਂਦਾ, ਆੜੀ ਲੈਣਾ ਬੜੇ ਤੂੰ ਆਪਣਾ ਆਪ ਮਚਾਉਂਦਾ, ਪਰ ਆਪਾਂ ਹੀ ਰੁਸ਼ਨਾਮ ਦਾ ਦੁਨੀਆਂ ਤੋਂ ਸ਼ਰਮਾਉਂਦਾ ਹੈ, ਇਹ ਸਦਾ ਸਦਾ ਰਹਿਣਗੇ ਮਦਹਾਲ ਮਰੇਗੇ, ਤੂੰ ਮਗਦਾ ਰਹੀਂ ਸੂਰਜਾ ਕਮੀਆਂ ਦੇ ਵਿਹੜੇ ਹਾਲ ਦੇ ਕੋਈ ਆਪਾਂ ਉਹੀ ਦੇਖਦੇ ਹਾਂ, ਕੋਈ ਤਬਦੀਲੀ ਤਾਂ ਆਉਂਦੀ ਨੀ ਹੈਗੀ, ਗਰੀਬਾਂ ਦਾ ਉਹੀ ਹਾਲ ਆ ਬਿਲਕੁਲ, ਤੇ ਅਮੀਰ ਹੋਈ ਜਾਂਦਾ, ਹਾਂਜੀ ਬਹੁਤੇ ਹਾਲਾਤ ਬਦਲੇ ਨੀ, ਹਾਂਜੀ ਕਈਆਂ ਦੀ ਹਾਲਤ ਬਹੁਤ ਮਾੜੀ ਆ ਤੇ ਬਹੁਤ ਔਖਾ ਆ, ਬਹੁਤ ਜ਼ਿਆਦਾ ਹੀ ਮਾੜੇ ਆ ਬਾਲਾ ਹੀ, ਹਾਂਜੀ ਤੇ ਇਹ ਸੱਚੀਆਂ ਗੱਲਾਂ ਆ, ਮੈਨੂੰ ਤਾਂ ਬਹੁਤ ਸੋਹਣੀਆਂ ਲੱਗਦੀ, ਜਿਹੜੀ ਸੱਚੀ ਗੱਲ ਹੁੰਦੀ ਆ ਬਹੁਤ ਦਿਲ ਨੂੰ ਛੂਹਦੀ ਆ, ਬਿਲਕੁਲ ਤੇ ਹਾਂਜੀ ਜਿੱਦਾਂ ਤੁਸੀਂ ਲਿਖਦੇ ਆ ਏਦਾਂ ਹੀ ਨੀ ਲਿਖਿਆ ਆ, ਸੰਤ ਰਾਮ ਦਾਸੀ ਵੀ ਏਦਾਂ ਹੀ ਲਿਖਦਾ ਸੀ, ਹਾਂਜੀ ਬਿਲਕੁਲ ਸਾਰੇ ਆਪਣੇ ਹਾਂਜੀ ਠੀਕ ਠਾਕ, ਤੇ ਤੁਸੀਂ ਵੀ ਜਿੱਦਾਂ ਬਹੁਤ ਸੋਹਣੀ ਤੁਹਾਡੀ ਕਲਮ ਜਿਹੜੀ ਆ ਉਹਨੂੰ ਤਰੱਕੀ ਦੇਵੇ ਸਤਿਗੁਰ, ਤੇ ਬਹੁਤ ਸੋਹਣਾ ਤੁਸੀਂ ਲੈ ਕੇ ਆਏ ਹੁੰਦੇ, ਮੈਂ ਸੁਣਦੀ ਹਾਂ ਤਾਂ ਮੈਂ ਐਨ ਵਿੱਚ ਤੁਹਾਨੂੰ ਵੀ ਪਿਆਰ ਭਰੀ ਜੈ ਗੁਰਦੇਵ ਧੰਨ ਗੁਰਦੇਵ ਜੀ, ਇਹ ਸੀ ਸਾਡੀ ਆਸ਼ਾ ਮਲ ਭੈਣ ਜੀ ਜਿਹਨਾਂ ਨੇ ਕਿ ਸੰਤ ਰਾਮ ਉਦਾਸੀ ਜੀ ਇੱਕ ਕਿਰਤੀਆਂ ਦਾ ਇੱਕ ਐਸਾ ਸ਼ਾਇਰ ਹੋਇਆ ਜਿਹਦੇ ਅੰਦਰ ਕਿਰਤੀਆਂ ਕਾਮਿਆਂ ਔਰ ਮਜ਼ਲੂਮ ਲਈ ਦਰਦ ਸੀ, ਹਾਂਜੀ ਜੀ ਆਨੂ ਜੀ ਜੈ ਗੁਰਦੇਵ, ਜੈ ਗੁਰਦੇਵ ਜੀ ਸਤਿ ਸ਼੍ਰੀ ਅਕਾਲ, ਹਾਂਜੀ ਸਤਿ ਸ਼੍ਰੀ ਅਕਾਲ ਜੀ ਬਿੰਦਰਾ ਸਾਹਿਬ ਜੀ ਆਨੂ, ਥੈਂਕ ਯੂ ਜੀ ਸੰਤ ਜੀ ਬਹੁਤ ਬਹੁਤ ਸ਼ੁਕਰੀਆ, ਹਾਂਜੀ ਥੋੜ੍ਹੇ ਅੱਗੇ ਆ ਗਏ ਹੈ ਨਾ ਆਵਾਜ਼ ਥੋੜ੍ਹੀ ਅੱਗੇ ਆ ਲਓ, ਹਾਂਜੀ ਹਾਂਜੀ ਠੀਕ ਹੈ, ਹਾਂ ਠੀਕ ਹੈ, ਹਾਂਜੀ ਅੱਜ ਅੱਜ ਕਵਿਤਾ ਸੁਣਾਈਏ ਗੱਲਾਂ ਦੇ ਉੱਤੇ, ਹਾਂਜੀ ਗੱਲਾਂ ਐਸੀ ਚੀਜ਼ ਹੈ ਕਿ ਇਹਦਾ ਦੁਨੀਆਂ ਦਾ ਹਰ ਕੰਮ ਗੱਲਾਂ ਤੋਂ ਬਗੈਰ ਨਹੀਂ ਚੱਲਦਾ, ਹਾਂਜੀ ਤੇ ਲੇਕਿਨ ਗੱਲ ਉਹੀ ਚੰਗੀ ਹੁੰਦੀ ਹੈ ਜਿਹੜੀ ਕਿ ਵੇਲਾ ਦੇਖ ਕੇ ਕੀਤੀ ਜਾਵੇ, ਹਾਂਜੀ ਸੋਚ ਸਮਝ ਕੇ ਕੀਤੀ ਜਾਵੇ, ਤੇ ਇਹਦੇ ਉੱਤੇ ਵਿਚਾਰ ਨਾ ਅੱਜ, ਠੀਕ ਹੈ ਕਹਿੰਦੇ ਗੱਲਾਂ ਕਰਦੇ ਹਾਂ ਗੱਲਾਂ 'ਚੋਂ ਗੱਲ ਚੱਲੀ, ਬਿਲਕੁਲ ਗੱਲਾਂ ਕਰਦੇ ਹਾਂ ਗੱਲਾਂ 'ਚੋਂ ਗੱਲ ਚੱਲੀ, ਕਰਦਾ ਹਰ ਕੋਈ ਇਨਸਾਨ ਗੱਲਾਂ, ਕਰਦਾ ਹਰ ਕੋਈ ਇਹ ਇਨਸਾਨ ਗੱਲਾਂ, ਚੋਰ ਯਾਰ ਬਦਮਾਸ਼ ਵੀ ਕਰਨ ਗੱਲਾਂ, ਚੋਰ ਯਾਰ ਬਦਮਾਸ਼ ਵੀ ਕਰਨ ਗੱਲਾਂ, ਦੇਵੀ ਦੇਵਤੇ ਕਰਨ ਭਗਵਾਨ ਗੱਲਾਂ, ਦੇਵੀ ਦੇਵਤੇ ਕਰਨ ਭਗਵਾਨ ਗੱਲਾਂ, ਗੱਲਾਂ ਕਰਨ ਦਾ ਚਸ ਜਨਾਨੀਆਂ ਨੂੰ, ਗੱਲਾਂ ਕਰਨ ਦਾ ਚਸ ਜਨਾਨੀਆਂ ਨੂੰ, ਬੁੱਢੇ ਬੱਚੇ ਤੇ ਕਰਨ ਜਵਾਨ ਗੱਲਾਂ, ਵਾਹ ਬੁੱਢੇ ਬੱਚੇ ਤੇ ਕਰਨ ਜਵਾਨ ਗੱਲਾਂ, ਧਰਮ ਅਸਥਾਨਾਂ ਅੰਦਰ ਵੀ ਨਾ ਚੁੱਪ ਬੈਠਣ, ਧਰਮ ਸਥਾਨਾ ਅੰਦਰ ਵੀ ਨਾ ਚੁੱਪ ਬੈਠਣ, ਸੰਘ ਸਹੇਲੀਆਂ ਕਰਨ ਨਾਲ ਗੁਮਾਨ ਗੱਲਾਂ, ਵਾਹ ਸੰਘ ਸਹੇਲੀਆਂ ਨਾਲ ਕਰਨ ਗੁਮਾਨ ਗੱਲਾਂ, ਸੁਣਾਈ ਪੈਂਦਾ ਨਾ ਕੰਨੀ ਕਥਾ ਕੀਰਤਨ, ਸੁਣਾਈ ਪੈਂਦਾ ਨਾ ਕੰਨੀ ਕਥਾ ਕੀਰਤਨ, ਵਾਰਤਾ ਆਪਣੀ ਚੜ੍ਹਿਆ ਗਲਤਾਨ ਗੱਲਾਂ, ਵਾਰਤਾ ਆਪਣੀ ਚੜ੍ਹਿਆ ਗਲਤਾਨ ਗੱਲਾਂ, ਇਹਨਾਂ ਗੱਲਾਂ ਦਾ ਕਈ ਪ੍ਰਕਾਰ ਹੁੰਦੇ, ਇਹਨਾਂ ਗੱਲਾਂ ਦੇ ਕਈ ਪ੍ਰਕਾਰ ਹੁੰਦੇ, ਆਮ ਖਾਸ ਤੇ ਗੁਪਤ ਗਿਆਨ ਗੱਲਾਂ, ਬਿਲਕੁਲ ਆਮ ਖਾਸ ਤੇ ਗੁਪਤ ਗਿਆਨ ਗੱਲਾਂ, ਗੱਲਾਂ ਗੂੜੀਆਂ ਹੁਸਨ ਤੇ ਇਸ਼ਕ ਦੀਆਂ, ਗੱਲਾਂ ਗੂੜੀਆਂ ਹੁਸਨ ਤੇ ਇਸ਼ਕ ਦੀਆਂ, ਨਵੀਆਂ ਪੁਰਾਣੀਆਂ ਤੇ ਅਣਜਾਣ ਗੱਲਾਂ, ਵਾਹ ਨਵੀਆਂ ਪੁਰਾਣੀਆਂ ਤੇ ਅਣਜਾਣ ਗੱਲਾਂ, ਰਸ ਗੱਲਾਂ ਦੇ ਬੜੇ ਨਿਰਾਲੇ ਨੇ, ਰਸ ਗੱਲਾਂ ਦੇ ਬੜੇ ਨਿਰਾਲੇ ਨੇ, ਕੌੜੀਆਂ ਮਿੱਠੀਆਂ ਤੇ ਮਿਹਰਬਾਨ ਗੱਲਾਂ, ਵਾਹ ਤੋੜੀਆਂ ਮਿੱਠੀਆਂ ਤੇ ਮਿਹਰਬਾਨ ਗੱਲਾਂ, ਐਵੇਂ ਬੈਠ ਕੇ ਕਈ ਚੱਖ ਮਾਰਦੇ ਨੇ, ਬਾਬਾ ਐਵੇਂ ਬੈਠ ਕੇ ਕਈ ਚੱਖ ਮਾਰਦੇ ਨੇ, ਕਈ ਕਰਦੇ ਸੁਗੜ ਸੁਜਾਨ ਗੱਲਾਂ, ਬਿਲਕੁਲ ਕਈ ਕਰਦੇ ਸੁਗੜ ਸੁਜਾਨ ਗੱਲਾਂ,
सुन के बच्चों के तोतले बोल प्यारे, सुन के बच्चों के तोतले बोल प्यारे, सीने मापिया दे ठंड पान गला। बिलकुल, सीने मापिया दे ठंड पान गला, गला टब्बर की सांझ वधाउंदियां ने, गला टब्बर की सांझ वधाउंदियां ने, कदे कर दिया बहुत नुकसान गला, पर कदे कर दिया बहुत नुकसान गला, वेला वेख के जो ना गल कर दे, वेला वेख के जो ना गल कर दे, वादू कर दे ओ इंसान गला, वादू कर दे ओ इंसान गला, गला करनिया जद कोई बोलदा होवे, गला करनिया जद कोई बोलदा होवे, स्टेज उत्ते बोलन वाले दा करन अपमान गला, बाबा गला करनिया जद कोई बोलदा होवे स्टेज उत्ते बोलन वाले दा करन अपमान गला, पास बैठिया दा रंग भी पग कर दे, पास बैठिया दा रंग भी पग कर दे, चंगिया कर दे ना ओ इंसान गला, बाबा चंगा कर दिए ना ओ इंसान गला, कोई गलां दा खटिया खाउंदे ने, कोई गलां दा खटिया खाउंदे ने, खाउंदे ने लाके मिर्च मसाला सुनान गला, आके मिर्च मसाला सुनान गला, कोई झूठियां सच्चियां छापदे ने, कोई झूठियां सच्चियां छापदे ने, नित वेचदे खोल दुकान गला, नित वेचदे खोल दुकान गला, गलां बाद ना कोई व्यापार चले, गलां बाद ना कोई व्यापार चले, पौंडा डालरा दे ढेर लान गला, गलां बाद ना कोई व्यापार चले, पौंडा डालरा दे ढेर लान गला, कई हवा अंदर घोड़े दड़ाउंदे ने, बिलकुल कई हवा अंदर घोड़े दड़ाउंदे ने, टाकी लाउंदे विच आसमान गला, टाकी लाउंदे विच आसमान गला, पैर कईयां दा जमीन ते टिकदा नहीं, पैर कईयां दा जमीन ते टिकदा नहीं, उच्चे हो करन फरमान गला, बिलकुल उच्चे हो करन फरमान गला, ओ दोस्त देवा तो देवा किसनू मेरा, दोस्त देवा तो किसे नू की देवा, हर इंसान ही करदा, हर इंसान दी करे जबान गला, हर एक इंसान दी करे जबान गला, इस जबान दित्ती गला करन वास्ते है, पर गल वेले से कीती जावे ओही चंगी होंदी है। हां जी बिलकुल, बस ऐसी लाइना जी, बहुत वधिया, बहुत बहुत शुक्रिया, गल दे विच ही गल है। थैंक यू जी। हाँ जी बहुत शुक्रिया बिंदा साहब, तुसी गल्लां बारे गल्लां करदे आ कि गल्लां चो गल चली, क्योंकि गल ते गल च फर्क बड़ा है, जीकू अज ते कल च फर्क बड़ा है। एक गल हुंदी, हाँ जी लाइट आ रही है जी, आनु जी जगदेव। हेलो जी, मैं मोहम्मद बोल रहा हूं। हाँ जी डॉक्टर मोहम्मद जी, आनु जी उम्मीद है कल ईद उल फितर होएगी, अजे बकायदा ऐलान नहीं होया, जिहड़े सारे मुसलमान ईद मना रहे ने सारिआं नूं मुबारक, पेशगी मुबारकबाद होवे। हां जी सानूं ईद मुबारक होवे जी, ईद दा ऐलान जिहड़ा चंद देखण ते हुंदा है। हां जी ईद का जी चंद नजर आ जाएगा, बहरहाल जे देखो की पावर फिंगर क्रॉस के कदों तक ऐलान हुंदा है, देखो किदा हुंदी। हां तुसीं अज की लैके आए हैं जी, तुसीं की लैके आए हैं? फिरकाबंदी है कहीं और कहीं जाते हैं, क्या जमाने में पिनपने की यही बातें हैं। हाँ। ईद के रोज भी तकदीर से मजबूर हम, हाँ। रो पड़े मिल के गले आपकी तस्वीर से हम। बहुत बहुत शुक्रिया, मैं क्या ईद एक शेर पढ़ दी है। बिल्कुल जी, ईद तो सारे असं मुबारकबाद दें अपने मुस्लिम भरावान, बहुत शुक्रिया। ये साढ़े डॉक्टर मुहम्मद आजाद जी जिहड़े के साडे प्रोग्राम दे विच अपनी शिरकत करदे आ, और बेशक वह दो ही लफ्ज़ बोलन और बहुत अच्छा लगता। हाँ जी जी आनु जी जय गुरुदेव। जय गुरुदेव पहले मंग जी, जय गुरुदेव जोगिंदर महेश जोगी बोल रहा। हाँ जी जोगिंदर महेश जोगी जी, जी आनु। हाँ जी, हाँ जी चाहता ना जी, बोलो जी। लग पे कन पढ़ाइया अते कमाइया बीबे पुत चमारां दे, पढ़ लिख के बन गए जज वकील ओ मालक कोठियां कारां दे। क्या बात है, करदे मेहनत मजदूरी हक दी कार कमांदे ने, ना कन लड़ाइया झगड़े ना मारनों घबराउंदे ने, हक सच ले सदा लड़न ओ नाल प्यारां दे, हक सच ले लड़न लई करन लड़ाइया ओ नाल प्यारां दे, पढ़ लिख के बन गए जज वकील और मालिक कोठियां घरां दे। भीम राव दी सिखिया ते असी पहरे देने आ,
ਭੀਮਰਾਵ ਦੀ ਸਿੱਖਿਆ ਤੇ ਅਸੀਂ ਪਹਿਰੇ ਦੇਣੇ ਆ, ਅਸੀਂ ਜਿੱਤ ਕੇ ਹੱਕ ਬਰਾਬਰ ਦੇ ਹਰ ਇੱਕ ਨੇ ਲੈਣੇ ਆ। ਸਦਾ ਕਰੀਏ ਫੈਸਲੇ ਕੋਰਟ ਕਚਹਿਰੀ ਨਾਲ ਵਿਚਾਰਾਂ ਦੇ, ਸਦਾ ਕਰੀਏ ਫੈਸਲੇ ਕੋਰਟ ਕਚਹਿਰੀ ਨਾਲ ਵਿਚਾਰਾਂ ਦੇ, ਪਰ ਲਿਖ ਕੇ ਬਣ ਗਏ ਜੱਜ ਵਕੀਲ ਮਾਲਕ ਕੋਠੀਆਂ ਘਰਾਂ ਦੇ। ਇਕੱਠੇ ਹੋ ਜਾਓ ਸਾਰੇ ਜੇ ਤੁਸੀਂ ਅਣਖ ਭਗਾਉਣੀ ਆ, ਇਕੱਠੇ ਹੋ ਗਏ ਸਾਰੇ ਜੇ ਤੁਸੀਂ ਅਣਖ ਭਗਾਉਣੀ ਆ, ਪਾਪ ਪਖੰਡ ਦੀ ਢੇਰੀ ਲੱਗੀ ਜੜੋਂ ਮਕਾਉਣੀ ਆ। ਕੌਮ ਦੇ ਪਿੱਛੇ ਕੌਮ ਦੇ ਲੋਕੋ ਪਿੱਛੇ ਨਾ ਲੱਗੇ ਕਦੇ ਗੁਜ਼ਾਰਾਂ ਦੇ, ਕੌਮ ਦੇ ਲੋਕੋ ਪਿੱਛੇ ਨਾ ਲੱਗੇ ਕਦੇ ਗੁਜ਼ਾਰਾਂ ਦੇ, ਪਰ ਲਿਖ ਕੇ ਬਣ ਗਏ ਜੱਜ ਵਕੀਲ ਮਾਲਕ ਕੋਠੀਆਂ ਘਰਾਂ ਦੇ। ਮੇਰੇ ਜੋਗੀ ਮਿੱਠੇ ਪੁਰੀਆ ਸੱਚ ਹੀ ਸਿਆਣੇ ਕਹਿੰਦੇ ਆ, ਮੇਰੇ ਜੋਗੀ ਮਿੱਠੇ ਪੁਰੀਆ ਸੱਚ ਹੀ ਸਿਆਣੇ ਕਹਿੰਦੇ ਆ, ਉਹ ਜੋਸ ਜਵਾਨੀ ਵਾਲੇ ਦਿਨ ਸਦਨ ਰਹਿੰਦੇ ਆ। ਪੜ ਲਿਖ ਕੇ ਮੂੰਹ ਮੋੜ ਦਈਏ ਤਿੱਖੀਆਂ ਤਲਵਾਰਾਂ ਦੇ, ਪੜ ਲਿਖ ਕੇ ਮੂੰਹ ਮੋੜ ਦਈਏ ਤਿੱਖੀਆਂ ਤਲਵਾਰਾਂ ਦੇ, ਪੜ ਲਿਖ ਕੇ ਬਣ ਗਏ ਜੱਜ ਵਕੀਲ ਮਾਲਕ ਕੋਠੀਆਂ ਕਰਨ ਦੇ, ਲੱਗ ਪਏ ਕਰਨ ਪੜਾਈਆਂ ਤੇ ਕਮਾਈਆਂ ਬੀਬੇ ਪੁੱਤ ਚ ਮਰਨ ਦੇ, ਪੜ ਲਿਖ ਕੇ ਬਣ ਗਏ ਜੱਜ ਵਕੀਲ ਮਾਲਕ ਕੋਠੀਆਂ ਕਰੇ। ਜੈ ਗੁਰਦੇ ਧੰਗ ਦੇ ਜੀ, ਬਹੁਤ ਬਹੁਤ ਮਿਹਰਬਾਨੀ। ਥੈਂਕ ਯੂ ਜਿਗਿੰਦਰ ਮਹਿਜੋਗੀ ਜੀ, ਤੁਹਾਡਾ ਬਹੁਤ ਧੰਨਵਾਦ ਹੈ। ਤੁਸੀਂ ਗੀਤ ਗਾਇਆ, ਕਹਿੰਦਾ ਇਕੱਠੇ ਹੋ ਜਾਓ ਸਾਰੇ ਜੇ ਤੁਸੀਂ ਆਪਣੀ ਗੱਲ ਪਗਾਉਣੀ ਆ। ਤੁਹਾਨੂੰ ਇਕੱਠੇ ਤਾਂ ਹੋਣਾ ਹੀ ਪੈਣਾ, ਕਿਉਂਕਿ ਇਕੱਠ ਦੇ ਨਾਲ ਹੀ ਤੁਹਾਨੂੰ ਕੋਈ ਕਿਸੇ ਨੇ ਤੁਹਾਡੀ ਬਾਤ ਸੁਣਨੀ, ਇਕੱਲੇ ਇਕੱਲੇ ਕੌਣ ਬਾਤ ਸੁਣਦਾ। ਇਸ ਕਰਕੇ ਕਿਉਂਕਿ ਪੜ੍ਹ ਲਿਖ ਕੇ ਮੂੰਹ ਤੁਸੀਂ ਮੋੜ ਦੇਣਾ ਤਿੱਖੀਆਂ ਤਲਵਾਰਾਂ ਦੇ, ਪੜ੍ਹ ਲਿਖ ਕੇ ਤਾਂ ਹਰ ਇੱਕ ਗੱਲ ਬਣਨੀ ਆ, ਕਿਉਂਕਿ ਜਦ ਤਾਈਂ ਗਿਆਨ ਨਹੀਂ ਹੋ, ਜਦ ਤਾਈਂ ਤੁਹਾਡੇ ਕੋਲ ਵਿੱਦਿਆ ਨਹੀਂ ਹੋ, ਉੱਤੇ ਤੁਸੀਂ ਕੁਛ ਵੀ ਨਹੀਂ ਕਰਨੀ। ਕਿਉਂਕਿ ਜਿੱਦਾਂ ਬਾਬਾ ਸਾਹਿਬ ਕਹਿੰਦੇ ਹੁੰਦੇ, ਵਿੱਦਿਆ ਤਾਂ ਜਿਹੜੇ ਹੈ ਉਹ ਇੱਕ ਸ਼ੇਰਨੀ ਦੇ ਦੁੱਧ ਪੀਣ ਵਾਲੀ ਗੱਲ ਹੈ। ਜਿਹੜਾ ਸ਼ੇਰਨੀ ਦੇ ਦੁੱਧ ਪੀਊਗਾ ਉਹ ਕਹਿੰਦਾ ਦਹਾੜੂਗਾ ਵਾਹ ਵਾਹ। ਸੋ ਇਸ ਤਰ੍ਹਾਂ ਦੀ ਬਾਤ ਹੈ ਕਿ ਵਿੱਦਿਆ ਬਹੁਤ ਜ਼ਰੂਰੀ ਆ, ਵਿੱਦਿਆ ਤੋਂ ਬਿਨਾਂ ਕੁਛ ਨਹੀਂ, ਵਿੱਦਿਆ ਤੋਂ ਹੀਣ ਨਰ ਪਸ਼ੂ ਸਮਾਨ। ਸੋ ਆਪਾਂ ਨੂੰ ਬਹੁਤ ਸਾਰਾ ਗਿਆਨ ਲੈਣ ਦੀ ਲੋੜ ਹੈ, ਬਹੁਤ ਸਾਰੇ ਗਿਆਨ ਦੇ ਨਾਲ ਹੀ ਆਪਾਂ ਅੱਗੇ ਵੱਧ ਸਕਦੇ ਹਾਂ, ਕਿਉਂਕਿ ਗਿਆਨ ਤੋਂ ਬਿਨਾਂ ਕੁਛ ਵੀ ਨਹੀਂ। ਹੁਣ ਜੋ ਤੁਸੀਂ ਕਵੀ ਦਰਬਾਰ 'ਚ ਜਾ ਰਹੇ ਹਾਂ, ਇਹ ਵਧੀਆ ਤੋਂ ਵਧੀਆ ਕਵਿਤਾਵਾਂ ਰਚਨਾਵਾਂ ਜੋ ਤੁਸੀਂ ਸੁਣਾ ਰਹੇ ਹਾਂ, ਇਹਦੇ ਤੋਂ ਹਰ ਇੱਕ ਇਨਸਾਨ ਜੋ ਆਪਣੀ ਕਵੀ ਆ ਕੇ ਬਾਤ ਕਰਦਾ ਹੈ ਉਹਦੇ ਵਿੱਚ ਇੱਕ ਬਹੁਤ ਵੱਡਾ ਰੰਗ ਹੁੰਦਾ ਹੈ। ਜਿਸ ਤਰ੍ਹਾਂ ਮੈਂ ਕਿਹਾ ਸੀ ਕਿ ਗੱਲ ਅਤੇ ਗੱਲ 'ਚ ਫਰਕ ਬੜਾ ਹੈ, ਜੀਕੂ ਅੱਜ ਅਤੇ ਕੱਲ੍ਹ 'ਚ ਫਰਕ ਬੜਾ ਹੈ। ਇੱਕ ਗੱਲ ਹੁੰਦੀ ਇੱਕ ਲਈ, ਇੱਕ ਹੁੰਦੀ ਹਜ਼ਾਰਾਂ ਵਾਸਤੇ, ਇੱਕ ਨੂੰ ਅੰਦਰੇ ਹੀ ਢਕੀ ਰਹਿਣ ਦਿਓ, ਪਰ ਇੱਕ ਬਣੇ ਖਬਰ ਬਾਜ਼ਾਰਾਂ ਵਾਸਤੇ। ਜੋ ਵਧੀਆ ਗੱਲ ਹੁੰਦੀ ਆ ਉਹਨੂੰ ਬਾਜ਼ਾਰਾਂ ਦੇ ਵਿੱਚ ਫੇਰ ਫੈਲਾਓ ਪਵਾ ਜਾਵੇ। ਹਾਂਜੀ ਜੀ ਆਨੂ ਜੀ, ਜੈ ਗੁਰਦੇਵ। ਹੈਲੋ, ਹਾਂਜੀ ਬੰਗੜ ਸਾਹਿਬ ਬਈ, ਤੁਹਾਨੂੰ ਅਤੇ ਤੁਹਾਡੇ ਸਾਰੇ ਸਟਾਫ ਨੂੰ, ਤੁਹਾਡੇ ਸਾਰੇ ਦਰਸ਼ਕਾਂ ਨੂੰ, ਖਾਸ ਕਰਕੇ ਮੋਮੀ ਸਾਹਿਬ ਨੂੰ ਜਿਹੜੇ ਇਹ ਪ੍ਰੋਗਰਾਮ ਉਲੀਕਦੇ ਨੇ, ਬਹੁਤ ਵਧੀਆ ਲੋਕ ਉਡੀਕ ਕਰਦੇ ਨੇ ਇਸ ਪ੍ਰੋਗਰਾਮ ਦੀ ਭਾਈ, ਅਤੇ ਉਹਨਾਂ ਸਾਰਿਆਂ ਨੂੰ ਅਦਾਬ, ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਗੁਰਦੇਵ ਅਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪੋਗਲ ਸਾਹਿਬ ਜੀ ਆਨੂ ਜੀ ਜੀ, ਬਹੁਤ ਧੰਨਵਾਦ, ਬਹੁਤ ਧੰਨਵਾਦ ਬੰਗੜ ਸਾਹਿਬ। ਹਾਂਜੀ, ਅਤੇ ਬੰਗੜ ਸਾਹਿਬ ਅੱਜ ਮੈਂ ਥੋੜ੍ਹੀ ਜਿਹੀ ਲਾਈਨਾਂ ਪਾਣੀਆਂ ਚਾਹੁੰਦਾ ਇਸ ਗੱਲ 'ਤੇ ਕਿ ਅੱਜ ਕੱਲ੍ਹ ਸਹਿਣਸ਼ੀਲਤਾ ਕਿੱਧਰ ਚਲੇ ਗਈ। ਸਾਰੀ ਦੁਨੀਆ ਵਿੱਚ ਤੁਸੀਂ ਦੇਖੋ ਸਹਿਣਸ਼ੀਲਤਾ, ਚਾਹੇ ਕੋਈ ਆਮ ਆਦਮੀ ਹੋਵੇ ਚਾਹੇ ਕੋਈ ਖਾਸ ਹੋਵੇ, ਸਹਿਣਸ਼ੀਲਤਾ ਬਹੁਤ ਘੱਟ ਗਈ ਆ, ਬਿਲਕੁਲ ਘੱਟ ਗਈ ਆ। ਕੋਈ ਗੱਲ ਨਹੀਂ ਕਿਸੇ ਦੀ ਸੁਣਨੀ ਚਾਹੁੰਦਾ, ਜਿਵੇਂ ਆਪਾਂ ਪੰਜਾਬੀ, ਤੁਸੀਂ ਤੇ ਆਪ ਲਿਖਾਰੀ ਹੋ, ਜਿਵੇਂ ਆਪਾਂ ਪੰਜਾਬੀ ਕਹਿੰਦੇ ਵੀ ਕੋਈ ਨੱਕ ਤੇ ਮੱਖੀ ਨਹੀਂ ਬਹਿਣ ਦਿੰਦਾ, ਬਿਲਕੁਲ। ਤੇ ਮੈਂ ਸੋਚਿਆ ਵੀ ਇਹ ਕਿਤੇ ਇਹ ਕਿਉਂ ਇਸ ਤਰ੍ਹਾਂ ਹੋ ਰਿਹਾ, ਤੇ ਮੈਂ ਜਦੋਂ ਇਹ ਲਾਈਨਾਂ ਲਿਖੀਆਂ ਮੈਂ ਸੋਚਿਆ ਵੀ ਮੈਨੂੰ ਵੀ ਸ਼ਾਇਦ ਜਿਹੜਾ ਅਸੀਂ ਖੁਰਾ ਜਿਹੜੇ ਅਸੀਂ ਜਿਹੜਾ ਭੋਜਨ ਖਾਂਦੇ ਨਾ, ਭੋਜਨ ਉਹਦੇ ਵਿੱਚ ਕੋਈ ਸ਼ਾਇਦ ਖੋਟ ਹੋਵੇ, ਇਹ ਮੈਨੂੰ ਖਿਆਲ ਆਇਆ। ਤੇ ਤੁਹਾਨੂੰ ਕਿੱਦਾਂ ਦੀਆਂ ਲੱਗਣੀਆਂ, ਤੇ ਉਹ ਪੇਸ਼ ਕਰਨ ਲੱਗਾ ਮੈਂ ਦੋ ਤਿੰਨ ਬੰਦ। ਬੋਲੋ ਜੀ। ਇਹਦਾ ਨਾਂ ਵੀ ਇਹੋ ਰੱਖਿਆ ਵੀ ਖਰਿਆ ਖਾਣੇ ਵਿੱਚ ਖੋਟ ਹੋਵੇ, ਖਰਿਆ ਕੋਈ ਖਾਣੇ 'ਚ ਖੋਟ ਹੋਵੇ। ਹਾਂ, ਕਿਉਂਕਿ ਅਸੀਂ ਕਿਉਂ ਇੱਦਾਂ ਹੋ ਗਏ ਹਾਂ। ਤੇ ਬੰਗੜ ਸਾਹਿਬ ਮੈਂ ਸ਼ੁਰੂ ਕਰਦਾ ਵੀ ਅੱਜ ਸਹਿਜ ਅਤੇ ਸਹਿਣਸ਼ੀਲਤਾ ਸ਼ਾਂਤ ਹੋ ਗਈ, ਅੱਜ ਸਹਿਜ ਅਤੇ ਸਹਿਣਸ਼ੀਲਤਾ ਸ਼ਾਂਤ ਹੋ ਗਏ, ਗੋਲੇ ਅੱਗ ਦੇ ਚੁਫੇਰੇ ਵਰਦੇ ਦਿਖਾਈ ਦਿੰਦੇ, ਆਪਣਾ ਤਪੁਣੇ ਦਾ ਹੋਇਆ ਅੰਤ ਜਾਪੇ, ਭਾਈ ਭਾਈਆਂ ਨੂੰ ਢਾਉਂਦੇ ਦਿਖਾਈ ਦਿੰਦੇ, ਬਿਲਕੁਲ। ਤੇ ਮੈਂ ਸੋਚਿਆ ਵੀ ਇਹ ਖਾਣਾ ਖਾਣੇ 'ਚ ਕੋਈ ਕਮੀ ਨਾ ਕਿਤੇ ਹੋਵੇ, ਤਾਂ ਹੀ ਹੋ ਰਿਹਾ।
कुछ ना कुछ किधरे कोई बात है। है कुछ जरूर है, मेरे जो ये दिमाग च आया ता ये लाइना लिखिया मैं। बिल्कुल। पे आज सहज अते सहनशीलता शांत हो गए, गोले अग दे चुफेरे वरदे दिखाई देंदे, अपना तपुणे दा होया अंत जापे, भाई भाइयां नूं ढौंदे दिखाई देंदे, बई पर ला के प्यार सत्कार उड्या, पर ला के प्यार सत्कार उड्या, खरिया ता खरिया खरिया ताई खोटे खिचदे दिखाई देंदे, दुख वंडाउण दी भला गल छड्डो, ईरखा विच ने रिझदे दिखाई देंदे। वाह बहुत शुक्रिया। पर ला के प्यार सत्कार उड्या, खरिया ताई खोटे खिचदे दिखाई देंदे, ओए दुख वंडाउण दी भला गल छड्डो, ईरखा विच ने रिझदे दिखाई देंदे। बंगल साहब ईरखा विच ने रिझदे दिखाई देंदे। बिल्कुल, प्यार किते दौड़ गया, ईरखा दी दी है। आउंदी ना दिसे गल कोई, हां लोट आउंदी ना दिसे गल कोई, लोकी भलिया भौंदू कहंदे दिखाई देंदे, ना इल्लत दा चौधरी रख लैंदे, खंभ अकल दे झड़दे दिखाई देंदे। दसो दसो ये हालात है कि नहीं है। बिल्कुल। लोट आउं शुक्रिया, लोट आउंदी ना दिसे गल कोई, लोकी भलिया भौंदू कहंदे दिखाई देंदे, ओए ना इल्लत दा चौधरी रख लैंदे, खंभ अकल दे झड़दे दिखाई देंदे, बई चेटक ला लई चटपटे खाणिया दी, चेटक ला लई चटपटे खाणिया दी, सेहतमंद होण पक्खों भजदे दिखाई देंदे, किवें लैणगे सार बुढ़े मापियां दी जदों आप ही नहीं चजदे दिखाई देंदे। बिल्कुल। चेटक ला लई चटपटे खाणिया दी, सेहतमंद होण पक्खों भजदे दिखाई देंदे, ओए किवें लैणगे सार बुढ़े मापियां दी जदों आप ही नहीं चजदे दिखाई देंदे। बंगल साहब जदों आप ही नहीं चजदे दिखाई देंदे। भई भई अज चंगे अते सामे भोजन दी लोड़ डाढ़ी, अज चंगे अते सामे भोजन दी लोड़ डाढ़ी, हर पासे भोजन विज्ञानी पढ़ाउंदे दिखाई देंदे, लोड़ बिना कदे ना कुछ खाइए, पशु पंछी भी समझाउंदे दिखाई देंदे। अज चंगे अते सामे भोजन दी लोड़ डाढ़ी, ओ नैचुरल फूड दीआं गल्लां होणियां ना इहदा मतलब जी, नैचुरल फूड करदे ना सारे। हांजी हांजी। अज चंगे अते सामे भोजन दी लोड़ डाढ़ी, हर पासे भोजन विज्ञानी पढ़ाउंदे दिखाई देंदे, लोड़ बिना कदे ना कुछ खाइए, पशु पंछी भी समझाउंदे दिखाई देंदे, बई किधरे भुखे मरन ते खा खा मरन किधरे, किधरे भुखे मरन ते खा खा मरन किधरे, किधरे खान पिछे फतूर पाउंदे दिखाई देंदे, ओए खाने विच ही खरिया खोट होवे, ताइयो विंगे टेढे ने बहुते दिखाई देंदे। बंगल साहब खाने विच ही खरिया खोट होवे, ताइयो विंगे टेढे ने बहुते दिखाई देंदे, यारो ताइयो विंगे टेढे ने बहुते दिखाई देंदे। बई उपजाऊ आखरी दो लाइना ने अपने बंगल साहब, बई उपजाऊ धरती दा सत्यानाश कीता, केमिकल्स पा पा के। बिल्कुल। उपजाऊ धरती दा सत्यानाश कीता, बनावटी खादा पौंदे दिखाई दिंदे, बनावटी खाणिया खा लई लुकाई भोगल, नित चंद नवा चढ़ाउंदे दिखाई देंदे, ओए बनावटी खाणिया खा लई लुकाई भोगल, नित चंद नवा चढ़ाउंदे दिखाई देंदे, यारो नित चंद नवा चढ़ाउंदे दिखाई देंदे। बंगल साहब नित चंद नवा चढ़ाउंदे दिखाई देंदे। ताही सियाने कहंदे जेहा अन्न तेहा मन। हां जी हां, अन्न जेकर सही होगा, साफ उतरा होगा, तो माइंड भी जड़ा सही रहूगा। जी जी, थोड़ी कविता बिल्कुल सही है। हो सकता पता नहीं क्यों सच्ची गल वा सारे, मैं तो कहना ना पे आपा भोगल बुढ़े हो गए, विंगे टेढ़े कुबे हो गए, मैं भी बिचे ही होना। हाँ जी हाँ जी, ये तो है। चलो खाने अजकल बिंगड़ साहब है ही, इदा हूँ ताइयों तो विज्ञानी जेडे साइंटिस्ट वा
ਉਹ ਜਿਹੜਾ ਮੈਂ ਨੌਰ ਦੱਸਿਆ ਇੱਕ ਪੰਕਤੀ ਵਿੱਚ, ਤਾਂਹੀਓ ਤਾਂ ਕਹਿੰਦੇ ਨੇ ਬਈ ਯਾਰ ਨੈਚੁਰਲ ਫੂਡ ਲਿਆਓ, ਨੈਚੁਰਲ ਫੂਡ ਲਿਆਓ, ਕਿਉਂ ਆ ਜਿਹੜਾ ਬਾਕੀ ਦਾ ਫੂਡ ਖਾ ਇਹਨੇ ਜਿਹੜਾ ਚੰਦ ਚੜਾਇਆ ਸਾਰਿਆਂ ਦੇ ਸਾਹਮਣੇ ਹੀ ਆ। ਬਿਲਕੁਲ ਬਿਲਕੁਲ। ਤੇ ਬੰਗੜ ਸਾਹਿਬ ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦਾ, ਤੁਹਾਡਾ ਪਿਆਰ ਮੱਤੇ, ਤੁਹਾਡਾ ਹੁਕਮ ਸਿਰ ਮੱਤੇ, ਬਹੁਤ ਬਹੁਤ ਪਿਆਰ ਭਰੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਇਹ ਜੀ ਸਾਡੇ ਸ਼ਾਇਰ ਗੁਰਦੇਵ ਸਿੰਘ ਭੋਗਲ ਜੀ, ਇਹਨਾਂ ਦੀ ਕਵਿਤਾ ਦੇ ਵਿੱਚ ਬਹੁਤ ਹੀ ਡੂੰਘੇ ਸ਼ਬਦ ਹੁੰਦੇ ਆ, ਮੀਨਿੰਗ ਹੁੰਦੇ ਆ, ਔਰ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਸ਼ੁਕਰੀਆ ਹੈ। ਹਾਂਜੀ ਜੀ ਆਨੂ ਜੀ, ਜੈ ਗੁਰਦੇਵ। ਹੈਲੋ ਬੰਗ ਸਾਹਿਬ। ਹਾਂਜੀ ਹਰਭਜਨ ਸੁਮਨ ਜੀ, ਜੀ ਆਨੂ। ਬੰਗ ਸਾਹਿਬ ਅੱਜ ਮੈਂ ਸੁਖਵਿੰਦਰ ਅੰਮ੍ਰਿਤ ਦੀ ਤੁਹਾਡੇ ਨਾਲ ਇੱਕ ਗਜ਼ਲ ਸ਼ੇਅਰ ਕਰਨਾ। ਸੁਖਵਿੰਦਰ ਅੰਮ੍ਰਿਤ, ਕਿਆ ਬਾਤ ਹੈ। ਉਸ ਤੋਂ ਪਹਿਲਾਂ ਉਹਦੀ ਕਿਤਾਬ ਚੋਂ ਇੱਕ ਸ਼ੇਅਰ ਆ। ਹਾਂਜੀ। ਨਹੀਂ ਬੰਦਾ ਤਾਂ ਬੰਦਾ ਹੀ ਨਹੀਂ ਬਣਦਾ ਕਦੇ ਬੰਦਾ। ਆਹਾ। ਨਹੀਂ ਬੰਦਾ ਤਾਂ ਬੰਦਾ ਹੀ ਨਹੀਂ ਬਣਦਾ ਕਦੇ ਬੰਦਾ, ਬੜਾ ਆਸਾਨ ਹੈ ਦੁਨੀਆਂ ਵਿੱਚ ਬੰਦੇ ਦਾ ਖੁਦਾ ਬਣਨਾ। ਕਿਆ ਬਾਤ ਹੈ, ਕਿਆ ਬਾਤ ਹੈ, ਗਜ਼ਲ ਹੈ। ਬੜਾ ਮੁਸ਼ਕਿਲ ਹੈ ਬੰਦੇ ਦਾ ਬੰਦਾ ਹੀ ਬਣਨਾ। ਹਾਂਜੀ ਬੰਗ ਸਾਹਿਬ। ਹਾਂਜੀ। ਪਤਾ ਨਹੀਂ ਕਿੰਨੀਆਂ ਕੁ ਮਤਲਬ ਜਿਹਨੂੰ ਕਿਤਾਬਾਂ ਲਿਖੀਆਂ ਇਨਸਾਨ ਨੂੰ ਇਨਸਾਨ ਬਣਾਉਣ ਵਾਸਤੇ, ਪਰ ਸਾਡੇ ਪੱਲੇ ਹੀ ਨਹੀਂ ਪਿਆ ਹਲੇ। ਬਿਲਕੁਲ ਸਹੀ ਗੱਲ ਹੈ, ਹਰ ਰੋਜ਼ ਲਿਖੀ ਜਾ ਰਹੇ ਹਾਂ। ਔਰ ਗਾਂ ਕੋਈ ਆਸ ਨਹੀਂ ਹੈਗੀ। ਦੇਖੋ ਆਹੋ ਮਤਲਬ ਕੋਈ ਨਹੀਂ, ਹੋਪ ਨਹੀਂ ਛੱਡਣੀ ਚਾਹੀਦੀ, ਵਕਤ ਬਦਲਦੇ ਨੂੰ ਟਾਈਮ ਨਹੀਂ ਲੱਗਦਾ। ਹਾਂ ਕੋਸ਼ਿਸ਼ ਹੈ। ਬੰਗ ਸਾਹਿਬ ਇੱਕ ਗਜ਼ਲ ਹੈ। ਹਾਂਜੀ। ਹੌਲੀ ਹੌਲੀ ਦਿਲ 'ਚ ਕੋਈ ਸੁਲਗ ਦੀ ਆਤਿਸ਼ ਰਹੀ। ਹਾਂ। ਹੌਲੀ ਹੌਲੀ ਦਿਲ 'ਚ ਕੋਈ ਸੁਲਗ ਦੀ ਆਤਿਸ਼ ਰਹੀ, ਨਾ ਨਾ ਮੁਹੱਬਤ ਹੀ ਬਚੀ ਤੇ ਨਾ ਕੋਈ ਰੰਜਿਸ਼ ਰਹੀ। ਨਾ ਕੋਈ ਰੰਜਿਸ਼ ਰਹੀ। ਦਾ ਨਾਮ ਵੀ ਰੱਖੋ ਐ ਦੁਨੀਆਂ ਵਾਲਿਓ, ਇਸ ਰੁੱਤ ਦਾ ਨਾਮ ਵੀ ਰੱਖੋ ਐ ਦੁਨੀਆਂ ਵਾਲਿਓ, ਨਾ ਕੋਈ ਧਰਤੀ ਹੈ ਪਿਆਸੀ ਨਾ ਕੋਈ ਬਾਰਿਸ਼ ਰਹੀ। ਨਾ ਕੋਈ ਧਰਤੀ ਹੈ ਪਿਆਸੀ ਨਾ ਕੋਈ ਬਾਰਿਸ਼ ਰਹੀ। ਚਸ਼ਮਿਆਂ ਦਾ ਹੁਕਮ ਸੀ ਜੇ ਪਿਆਸ ਹੈ ਤਾਂ ਸਾਬਤ ਕਰੋ। ਹਾਂ। ਚਸ਼ਮਿਆਂ ਦਾ ਹੁਕਮ ਸੀ ਜੇ ਪਿਆਸ ਹੈ ਤਾਂ ਸਾਬਤ ਕਰੋ, ਰੋਏ ਵੀ ਤੜਪੇ ਵੀ ਪਰ ਨਾਕਾਮ ਹਰ ਕੋਸ਼ਿਸ਼ ਰਹੀ। ਓਹੋ। ਕਈ ਦਫ਼ਾ ਨਾ ਕੋਈ ਸਬੂਤ ਮੰਗਦਾ ਕਿ ਬੰਗੜ ਸਾਹਿਬ ਮੈਂ ਤੁਹਾਨੂੰ ਬਹੁਤ ਤੁਹਾਡੀ ਇੱਜ਼ਤ ਮਾਣ ਕਰਦਾ, ਪਰ ਕਈ ਦਫ਼ਾ ਇਨਸਾਨ ਸਬੂਤ ਪੇਸ਼ ਨਹੀਂ ਕਰ ਸਕਦਾ। ਚਸ਼ਮਿਆਂ ਦਾ ਹੁਕਮ ਸੀ ਜੇ ਪਿਆਰ ਹੈ ਤਾਂ ਸਾਬਤ ਕਰੋ, ਕੋਈ ਵੀ ਤੜਪ ਰੋਏ ਵੀ ਤੜਪੇ ਵੀ ਪਰ ਨਾਕਾਮ ਹਰ ਕੋਸ਼ਿਸ਼ ਰਹੀ। ਕਿਸ ਤਰ੍ਹਾਂ ਪਾਉਂਦੀ ਮੈਂ ਤੇਰੀ ਸ਼ਾਖ ਉੱਤੇ ਆਲਣਾ। ਬੰਗੜ ਸਾਹਿਬ ਦੋ ਲਾਈਨ ਬਹੁਤ ਇੰਪੋਰਟੈਂਟ ਆ। ਹਾਂਜੀ। ਕਿਸ ਤਰ੍ਹਾਂ ਪਾਉਂਦੀ ਮੈਂ ਤੇਰੀ ਸ਼ਾਖ ਉੱਤੇ ਆਲਣਾ, ਮੈਂ ਹਵਾ ਸੀ ਤੇ ਮੇਰੀ ਤਕਦੀਰ ਵਿੱਚ ਗਰਦਿਸ਼ ਰਹੀ। ਬਾਬਾ। ਕੌਣ ਕਹਿੰਦਾ ਹੈ ਨਦੀ ਨੇ ਆਪ ਹੀ ਰੁੱਖ ਬਦਲਿਆ। ਕੌਣ ਕਹਿੰਦਾ ਹੈ ਨਦੀ ਨੇ ਆਪ ਹੀ ਰੁੱਖ ਬਦਲਿਆ, ਇਸ ਅਣਹੋਣੀ ਦੇ ਪਿੱਛੇ ਵਕਤ ਦੀ ਸਾਜਿਸ਼ ਰਹੀ। ਇੱਕ ਅਣਹੋਣੀ ਦੇ ਵਕਤ ਦੀ ਸਾਜਿਸ਼ ਰਹੀ। ਬਾਬਾ। ਨਿੱਕੇ ਨਿੱਕੇ ਰੋਸਿਆਂ ਵਿੱਚ ਦਫ਼ਨ ਹੋ ਗਈ ਦੋਸਤੀ। ਹਾਂ। ਨਿੱਕੇ ਨਿੱਕੇ ਰੋਸਿਆਂ ਵਿੱਚ ਦਫ਼ਨ ਹੋ ਗਈ ਦੋਸਤੀ, ਮੈਨੂੰ ਵੀ ਸ਼ਿਕਵਾ ਸੀ ਕੋਈ ਉਸਨੂੰ ਵੀ ਰੰਜਿਸ਼ ਸੀ ਕੋਈ। ਓਹੋ। ਮੈਨੂੰ ਵੀ ਸ਼ਿਕਵਾ ਸੀ ਕੋਈ ਉਸਨੂੰ ਵੀ ਰੰਜਿਸ਼ ਰਹੀ। ਇਹ ਸੀ ਕਿ ਨਾ ਬੰਗੜ ਸਾਹਿਬ ਉਹਨਾਂ ਦੀ ਇੱਕ ਗਜ਼ਲ, ਮੈਨੂੰ ਪਿਆਰੀ ਲੱਗੀ, ਮੈਂ ਤੁਹਾਨੂੰ ਸ਼ੇਅਰ ਕੀਤੀ ਆ। ਉਹਨਾਂ ਦੀਆਂ ਗਜ਼ਲਾਂ ਬਹੁਤ ਹੀ ਡੂੰਘੀਆਂ ਗਜ਼ਲਾਂ ਹੁੰਦੀਆਂ। ਹਾਂਜੀ ਬਿਲਕੁਲ। ਹਾਂਜੀ ਬੰਗੜ ਸਾਹਿਬ, ਥੈਂਕ ਯੂ ਵੈਰੀ ਮਚ, ਤੁਹਾਡਾ ਬਹੁਤ ਧੰਨਵਾਦ ਜੀ। ਮੈਨੂੰ ਬਹੁਤ ਵਧੀਆ ਸ਼ੇਅਰ ਲੱਗਾ ਇਹਦੇ ਵਿੱਚ। ਕਿਸ ਤਰ੍ਹਾਂ ਪਾਉਂਦੀ ਮੈਂ ਤੇਰੀ ਸ਼ਾਖ ਉੱਤੇ ਆਲਣਾ, ਮੈਂ ਹਵਾ ਸੀ ਤੇਰੀ ਤਕਦੀਰ ਵਿੱਚ ਮੇਰੀ ਤਕਦੀਰ ਵਿੱਚ ਗਰਦਿਸ਼ ਰਹੀ। ਓਹੋ। ਮੇਰੀ ਤਕਦੀਰ ਵਿੱਚ ਗਰਦਿਸ਼ ਰਹੀ। ਵਾਹ ਜੀ ਵਾਹ। ਮੇਰੀ ਤਕਦੀਰ ਵਿੱਚ ਗਰਦਿਸ਼ ਰਹੀ, ਇੱਕ ਆਲਣਾ ਪਾਇਆ ਸੀ, ਉਹ ਵੀ ਜਿਹੜੀ ਹਨੇਰੀ ਆਈ ਆ ਉਹਨੇ ਉਹਨੂੰ ਫਸਣਾ ਫੂਸ ਕਰਤਾ, ਕਿਉਂਕਿ ਮੇਰੀ ਤਕਦੀਰ 'ਚ ਉਹ ਕਹਿੰਦੀ ਗਰਦਿਸ਼ ਰਹੀ, ਗਰਦਿਸ਼ ਰਹੀ, ਗਰਦਿਸ਼ ਰਹੀ। ਇਸ ਸੁਖਵਿੰਦਰ ਅੰਮ੍ਰਿਤ ਬਹੁਤ ਹੀ ਵਧੀਆ ਗਜ਼ਲਾਂ ਲਿਖੀਆਂ ਉਹਨਾਂ ਨੇ, ਬਹੁਤ ਜਿਹਦੇ ਵਿੱਚ ਬਹੁਤ ਡੂੰਘਾਈ ਹੁੰਦੀ ਆ। ਅਤੇ ਅਸੀਂ ਹਰਭਜਨ ਸਿਮਨ ਜੀ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜੇ ਕਿ ਇੰਨੀਆਂ ਵਧੀਆ ਰਚਨਾਵਾਂ ਲੈ ਕੇ ਆਉਂਦੇ ਆ। ਅਤੇ ਇੱਕ ਮੈਂ ਕਵਿਤਾ ਲਿਖੀ ਸੀ, ਗਰੀਬੀ ਜਿਹੜੀ ਆ ਇਹ ਹੈ ਬੇਲੋੜੀ ਸੁਗਾਤ, ਇਹ ਕਿਸੇ ਨੂੰ ਚਾਹੀਦੀ ਨਹੀਂ। ਅਤੇ ਇਹ ਜਿਹੜੀ ਕਵਿਤਾ ਜੀਵਨ ਦੇ ਰੰਗ ਦੇ ਵਿੱਚ ਤੁਸੀਂ ਦੇਖੋਗੇ
गरीबी नू मेरी कलम ने कहा कि दफा हो करो मेरे हो, नहीं मैनू तेरी लोड़। वो ढेर होया जुगड़े बीत गए, नहीं ती चिमड़ी बन के कोड़। मेरा अंग खाता मरुंडिया, रही कसर ना बाकी थोड़, रही कसर ना केड़ी थोड़। मैं पावा वास्ते मन जा, किधरे और मुहारा मोड़। देखो कौन चाहता गरीबी नू, क्योंकि बहुत जगह मैं लिखा है कि गरीब पैदा होना थोड़े बच बस की गल नहीं, पर गरीब रह के ही इस दुनिया तो चले जाना शायद ये थोड़े बस चो। इनू भुलना पएगा, क्योंकि जब तई आप सिस्टम नहीं बदलेंगे तो उतना ही जोड़ा गरीबी अमीरी का पाड़ा आ ये खत्म नहीं होना। लिखा है कि मेरे सबर का भांडा पर रहा, जिगर अथरे च उठन मरोड़, टिढ कुठिया है सुके टुकड़िया, रू चंद्री नू भुखदी तोड़। लख होया कुब्बा हंब के, कमर फिसली आन मचकोड़। मेरे साही शा बसे सादा, नैनी कर्जे दे अटके रोड़। हुंदी नित नलामी नमें दिन, जीवना बनिया है बेलोड़। क्योंकि जड़ा गरीब का जीवना आ वो एक बेलोड़ जहा हो जाता। कादी जिंद है कोर मथाज दी, कादा हो क्या संग सुख जोड़। मैं देहा दुहाई गरीबी ए, नी मैनू कोई ना तेरी लोड़। इत्थे वसदा हो जहान भी, इत्थे वसदा हो जहान भी, क्यों शाहूकारां दे पाए ना फदरोड़। का तो उजड़िया नू तू उजाड़े नी, कादी खिदमत ए लख लोड़। पठ पए सुगात ओ सोने दी, जो पन्नी जो कन्नी पाए प्यारे खोड़। दफा हो करो मेरे हो, नहीं हो मैनू तेरी लोड़, नहीं हो मैनू तेरी लोड़। हाँ जी, इस वेले लाइन जी खुलिया, तुसी आओ और अपना कलाम लैके ता कि असी अपना जी महफिल इनू थोड़े इनू सजाई रखिए। जाते थोड़ी लाइन आती है उत्त ही मैं नहीं आती, उत्ते मैं अपनी कवितावान जारी रखूँगा, क्योंकि कविता जी है मैं एक तरह लिखा है कि जिथे किते हनेरा प्यारे रोशनी करो, अंदर रहे ना नेरा प्यारे रोशनी करो। अंदर का नेरा दूर करना आपा, रोशनियां दे दुश्मन अंधेरा चाहते ने, रोशनियां दे दुश्मन अंधेरा चाहते ने, वो करके तकड़ा जेरा प्यारे रोशनी करो। आदमी आदमी का दुश्मन क्यों बने, छड़ो झगड़ा चेड़ा ए तेरा ते मेरा, पर प्यारे रोशनी करो। हाँ जी, लाइन आ रही है जी एन जगदेव जी। हेलो हेलो, हाँ जी हेलो जी। धन गुरुदेव, धन गुरुदेव जी बहुत बहुत सत श्री अकाल, नमस्ते। सत श्री अकाल जी, जी एन थैंक यू जी। सरबजीत, हाँ जी बोलो जी। जी मैं निर्मल बोल रही हाँ। अच्छा निर्मल जी, जी आया नू थैंक यू जी, थैंक यू। आज की लेके आए हो, इतना भोगल भरा जी ने कहा ना भाई आज दा खान पान जेड़ा आया, हाँ जी उदे नाल होर भी मसाले लग गए आ। बिल्कुल, जिदा ड्रग होई ते भंग होई, हाँ जी ते ओ भी अजकल जिथे देखो बस ट्रकां दे ट्रक जा रहे आ। बिल्कुल, ते पंजाब च बड़ा रौला पिया आ। हाँ जी, ते मैं ओदे बारे लिखिया। हां बोलो। हां जी, कहंदे उड़ आसमानी जा बहंदे जद भंग ने रंग दिखाया। ओहो, भंग ने तो मार लिया। हां जी, उड़ आसमानी जा बहंदे जद भंग ने रंग दिखाया, मां दा रिश्ता भुल बैठे जद भंग ने रिश्ता लाया। ओहो, एक वारी चढ़िया रंग बस फिर कदे उतर ना पाया, फिर नशे विच डुबिया रहिंदा सोहना मां दा जाया। बस कमीना जादूगरी नेड़े आया, पैसा खिच मेरा ओने नशे दा जोहर दिखाया। बाबा, एक वारी गलवकड़ी पा ले, एक वारी गलवकड़ी पा ले, बस रंग लेंदी अपने रंग
ਦਿਮਾਗ ਪੈਸੇ ਤੇ ਕਬਜ਼ਾ ਆਹਾ ਕਦੀ ਨਾ ਛੱਡਦੀ ਸੰਗ ਕਦੀ ਨਾ ਛੱਡਦੀ ਡੰਗ ਬਾਬਾ ਸੱਤ ਅੱਠ ਘੰਟੇ ਲਈ ਚੁੱਪ ਹੋ ਰਹਿੰਦੀ ਹਾਂ ਫੇਰ ਸ਼ੁਰੂ ਸੰਗ ਦੀ ਜੰਗ ਹਾਂ ਜਿਸ ਦਿਨ ਬਹਿ ਕੇ ਡੰਗ ਨਾ ਲਾਇਆ ਉਸੇ ਦਿਨ ਈ ਭੰਗ ਨੇ ਰੰਗ ਵਿੱਚ ਪਾਇਆ ਭੰਗ ਹਾਂਜੀ ਰੰਗ ਪਾਉਂਦੀ ਆ ਭੰਗ ਭੰਗ ਦੀ ਆਸ਼ਕੀ ਭੰਗ ਵੀ ਆਸ਼ਕੀ ਛੱਡ ਬਹਿੰਦੀ ਜਦ ਜੇਬ ਨੂੰ ਖਾਲੀ ਕਰਾਇਆ ਜਦ ਜਦ ਜੇਬ ਨੂੰ ਖਾਲੀ ਕਰਾਇਆ ਤਾਂ ਭੰਗ ਨੇ ਹੋਰ ਤੜਪਾਇਆ ਬਿਲਕੁਲ ਫੇਰ ਤਾਂ ਝੂਠ ਫਰੇਬੀਆਂ ਵਿਹੜੇ ਬਹਿ ਜਾਣ ਫੇਰ ਤਾਂ ਝੂਠ ਫਰੇਬੀਆਂ ਸਭ ਵਿਹੜੇ ਬਹਿ ਜਾਣ ਚਮਕ ਦਮਕ ਸਭ ਪਿੱਛੇ ਰਹਿ ਜਾਣ ਪਿੰਡੇ ਬਸ ਹੁਣ ਲੀਰਾਂ ਰਹਿ ਜਾਣ ਝੂਠੇ ਮਿੱਤਰ ਲੁਕ ਲੁਕ ਬਹਿ ਜਾਣ ਤਕਦੀਰਾਂ ਵੀ ਹੱਸਦੀਆਂ ਰਹਿ ਜਾਣ ਦਿਲ ਦਿਮਾਗੀ ਐਸਾ ਜੰਗ ਲਾਇਆ ਜਿਹੜਾ ਕਦੀ ਉੱਤਰ ਨਾ ਪਾਇਆ ਓਹੋ ਕਦੀ ਉੱਤਰ ਨਾ ਪਾਇਆ ਨਿਰਮਲ ਪੁੱਛੇ ਰੱਬ ਤੋਂ ਰੱਬ ਤੂੰ ਕਾਹਨੂੰ ਇਹ ਬੂਟਾ ਲਾਇਆ ਓਹੋ ਬਿਨ ਸੋਚੇ ਸਮਝੇ ਬੰਦੇ ਨੂੰ ਵੀ ਇਹਦਾ ਸਵਾਦ ਚਖਾਇਆ ਜਿਸ ਬੰਦੇ ਦੀ ਅਕਲ ਕਮਾਇਆ ਜਿਸ ਬੰਦੇ ਦੀ ਅਕਲ ਕਮਾਇਆ ਬਿਨ ਸੋਚੇ ਸਮਝੇ ਬੰਦੇ ਨੂੰ ਵੀ ਇਹਦਾ ਸਵਾਦ ਚਖਾਇਆ ਇੱਕ ਵਾਰੀ ਬਸ ਇੱਕ ਵਾਰੀ ਚਖਿਆ ਜਿਹਨੇ ਉਹਨੂੰ ਕਦੀ ਸਵਾਦ ਨਾ ਭੁੱਲ ਪਾਇਆ ਉੜ ਅਸਮਾਨੀ ਜਾ ਬਹਿੰਦੇ ਜਦ ਭੰਗ ਨੇ ਰੰਗ ਦਿਖਾਇਆ ਜਦ ਭੰਗ ਨੇ ਰੰਗ ਦਿਖਾਇਆ ਤੇ ਅੱਜ ਕੱਲ ਇਹ ਪੰਜਾਬ ਚ ਸੁਣੀਦਾ ਰੋਜ਼ ਖਬਰਾਂ ਏਦਾਂ ਡਰੱਗ ਜਿਹੜੀ ਆ ਜਗ੍ਹਾ ਜਗ੍ਹਾ ਵਿਕ ਰਹੀ ਆ ਅੱਜ ਕੱਲ ਦੇ ਬੱਚੇ ਨਸ਼ੇ ਚ ਜਾ ਰਹੇ ਆ ਬਿਲਕੁਲ ਉਹ ਜਿਹੜੇ ਨਸ਼ੇ ਹੈ ਨਾ ਇਸ ਤਰ੍ਹਾਂ ਦੇ ਭੰਗ ਦੇ ਆ ਜਾਂ ਕਹਿ ਲਓ ਦੂਸਰੀ ਅੱਗੇ ਚਿੱਟਾ ਆ ਜਿਹੜਾ ਉਹ ਉਹਨਾਂ ਨੂੰ ਖਾ ਰਿਹਾ ਇਹ ਹੋਣਾ ਨਹੀਂ ਚਾਹੀਦਾ ਸੋ ਤੁਹਾਡਾ ਬਹੁਤ ਧੰਨਵਾਦ ਨਿਰਮਲ ਜੀ ਤੁਸੀਂ ਭੰਗ ਦੇ ਉੱਤੇ ਥੈਂਕ ਯੂ ਤੁਹਾਡਾ ਬਹੁਤ ਬਹੁਤ ਟਾਈਮ ਦੇਣ ਦਾ ਔਰ ਸੁਣਨ ਦਾ ਥੈਂਕ ਯੂ ਤੁਹਾਡਾ ਜਿਹੜਾ ਤੁਸੀਂ ਕਵੀ ਦਰਬਾਰ ਦੇ ਵਿੱਚ ਹਿੱਸਾ ਪਾਇਆ ਔਰ ਆਪਣੀ ਜਿਹੜੀ ਕਵਿਤਾ ਆ ਉਹਦੇ ਵਿੱਚ ਬਹੁਤ ਸਾਰਾ ਤੁਹਾਡਾ ਅੱਛੇ ਲਫ਼ਜ਼ ਸੀਗੇ ਥੈਂਕ ਯੂ ਮੇਰੀ ਭੈਣ ਸਤਿ ਸ਼੍ਰੀ ਅਕਾਲ ਇਹ ਸੀ ਸਾਡੀ ਨਿਰਮਲ ਜੀ ਜਿਹੜੇ ਕਿ ਉਹ ਕਹਿੰਦੀ ਹੋਸ਼ ਅਸਮਾਨੀ ਚੜ ਜਾਂਦੇ ਜਦੋਂ ਰੰਗ ਨੇ ਭੰਗ ਦਿਖਾ ਭੰਗ ਨੇ ਰੰਗ ਦਿਖਾਇਆ ਭੰਗ ਜਦੋਂ ਹੈ ਨਾ ਤੁਹਾਨੂੰ ਚੜ ਜਾਂਦੀ ਆ ਤਾਂ ਸਾਨੂੰ ਹੋਸ਼ ਵੀ ਰਹਿੰਦਾ ਹੀ ਨਹੀਂ ਉਹ ਤੁਸੀਂ ਘੁੰਮਦੇ ਫਿਰਦੇ ਆ ਇਸ ਤਰ੍ਹਾਂ ਜਿੱਦਾਂ ਕਿ ਹੈਨੀ ਵੀ ਜੀ ਆਇਆਂ ਨੂੰ ਜੈਗੁਰਦੇਵ ਜੀ ਹੈਲੋ ਹੈਲੋ ਜੀ ਹਾਂਜੀ ਕੌਣ ਬੋਲਦੇ ਜੀ ਮੈਂ ਸੰਤੋਖ ਸਿੰਘ ਸੰਤ ਬੋਲ ਰਿਹਾ ਜੀ ਹਾਂਜੀ ਜੀ ਆਇਆਂ ਨੂੰ ਜੀ ਥੈਂਕ ਯੂ ਜੀ ਥੈਂਕ ਯੂ ਤੁਹਾਡਾ ਬੋਲਣ ਦਾ ਬਹੁਤ ਬਹੁਤ ਧੰਨਵਾਦ ਹਾਂਜੀ ਟਾਈਮ ਦੇਣ ਦਾ ਅੱਜ ਕੀ ਲੈ ਕੇ ਆਏ ਮੇਰੇ ਦੋਸਤ ਅੱਜ ਆਪਾਂ ਲੈ ਕੇ ਆਏ ਹਾਂ ਇੰਡੀਆ ਤੋਂ ਆਪਾਂ ਆਏ ਹਾਂ ਸਾਰੇ ਬੰਦੇ ਜਿੰਨੇ ਵੀ ਆਏ ਇੱਥੇ ਇੰਡੀਆ ਕਨੇਡਾ ਹਾਂਜੀ ਬਿਸੀ ਬਹੁਤ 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 ਮੁਲਕਾਂ 'ਚ ਆਏ ਹੋ ਹਾਂਜੀ ਉਹਦੇ ਬਾਰੇ ਲਿਖਿਆ ਜੀ ਓਕੇ ਥੈਂਕ ਯੂ ਜੀ ਕਹਿੰਦਾ ਇੰਡੀਆ ਦੇ ਕੋਨੇ ਕੋਨੇ ਤੋਂ ਆ ਕੇ ਸਾਰੀ ਦੁਨੀਆਂ ਤੇ ਛਾਏ ਹਾਂ ਬਿਲਕੁਲ ਇੰਡੀਆ ਦੇ ਕੋਨੇ ਕੋਨੇ ਤੋਂ ਆ ਕੇ ਸਾਰੀ ਦੁਨੀਆਂ ਤੇ ਛਾਏ ਹਾਂ ਕਾਰਾਗਰੀ ਤੇ ਮਿਹਨਤ ਆਪਣੀ ਸੋਨੇ ਚਾਂਦੀ ਦੇ ਹੱਥ ਲਿਆਏ ਹਾਂ ਕੀ ਬਾਤ ਹੈ ਕਾਰਾਗਰੀ ਤੇ ਮਿਹਨਤ ਆਪਣੀ ਸੋਨੇ ਚਾਂਦੀ ਦੇ ਹੱਥ ਲਿਆਏ ਹਾਂ ਹਾਂਜੀ ਹਾਂਜੀ ਜੋ ਮਰਜ਼ੀ ਸਾਡੇ ਬਾਰੇ ਸੋਚੋ ਪਰ ਐਸੇ ਬੰਦੇ ਮਾੜੇ ਨਹੀਂ ਜੋ ਮਰਜ਼ੀ ਸਾਡੇ ਬਾਰੇ ਸੋਚੋ ਪਰ ਐਸੇ ਬੰਦੇ ਮਾੜੇ ਨਹੀਂ ਜਿਹੜਾ ਮਰਜ਼ੀ ਸਾਨੂੰ ਪੀ ਜਾਵੇ ਐਸੀ ਕੋਈ ਸ਼ਰਾਬ ਦੇ ਹਾੜੇ ਨਹੀਂ ਬਾਬਾ ਜੋ ਮਰਜ਼ੀ ਸਾਡੇ ਜੋ ਜਿਹੜਾ ਮਰਜ਼ੀ ਸਾਨੂੰ ਪੀ ਜਾਵੇ ਐਸੀ ਕੋਈ ਸ਼ਰਾਬ ਦੇ ਹਾੜੇ ਨਹੀਂ ਬਿਲਕੁਲ ਐਸੀ ਭੁਖਾਰੀ ਜਾਂ ਮੰਗ ਕੋਈ ਮੰਗਤੇ ਨਹੀਂ ਬਿਲਕੁਲ ਐਸੀ ਭੁਖਾਰੀ ਜਾਂ ਕੋਈ ਮੰਗਤੇ ਨਹੀਂ ਬਿਲਕੁਲ ਆਪਣੀ ਮਿਹਨਤ ਵੇਚਣ ਆਏ ਆ ਬਿਲਕੁਲ 100% ਥੈਂਕ ਯੂ ਜੀ ਥੈਂਕ ਯੂ ਜੀ ਹਾਂਜੀ ਅਸੀਂ ਭੁਖਾਰੀ ਜਾਂ ਕੋਈ ਮੰਗਦੇ ਨਹੀਂ ਆਪਣੀ ਮਿਹਨਤ ਵੇਚਣ ਆਏ ਹਾਂ ਇੰਡੀਆ ਦੇ ਕੋਨੇ ਕੋਨੇ ਤੋਂ ਆ ਕੇ ਸਾਰੀ ਦੁਨੀਆ ਦੇ ਛਾਏ ਹਾਂ ਕਾਰਾਗਰੀ ਤੇ ਮਿਹਨਤ ਆਪਣੀ ਸੋਨੇ ਚਾਂਦੀ ਦੇ ਹੱਥ ਲਿਆਏ ਹਾਂ ਸਿੰਗਾਪੁਰ ਅਫਰੀਕਾ ਦੇ ਵਿੱਚ
ਆਪਣੀ ਤਾਕ ਜਮਾਈ ਸੀ ਬਿਲਕੁਲ ਸਿੰਘਾਂ ਤੇ ਸਿੰਘਾਪੁਰ ਅਫਰੀਕਾ ਦੇ ਵਿੱਚ ਅਸੀਂ ਆਪਣੀ ਤਾਕ ਜਮਾਈ ਸੀ ਕੈਨੇਡਾ ਕੈਨੇਡਾ ਅਮਰੀਕਾ ਯੂਰਪ ਦੇ ਵਿੱਚ ਠੱਲ ਅਸਾਂ ਨੇ ਪਾਏ ਸੀ ਬਿਲਕੁਲ ਕੈਨੇਡਾ ਅਮਰੀਕਾ ਯੂਰਪ ਦੇ ਵਿੱਚ ਠੱਲ ਅਸਾਂ ਨੇ ਪਾਏ ਸੀ ਗੁਰੂ ਗ੍ਰੰਥ ਤੇ ਭਗਵਦ ਗੀਤਾ ਆਪਣੇ ਮਜ਼ਹਬੀ ਨਾਲ ਲਿਆਏ ਸੀ ਬਿਲਕੁਲ ਗੁਰੂ ਗ੍ਰੰਥ ਤੇ ਭਗਵਦ ਗੀਤਾ ਆਪਣੇ ਮਜ਼ਹਬੀ ਨਾਲ ਲਿਆਏ ਆ ਇੰਡੀਆ ਦੇ ਕੋਨੇ ਕੋਨੇ ਤੋਂ ਆ ਕੇ ਸਾਰੀ ਦੁਨੀਆਂ ਤੇ ਛਾਏ ਆ ਸਾਰੀ ਦੁਨੀਆਂ ਤੇ ਛਾਏ ਸੋਨੇ ਚਾਂਦੀ ਦੇ ਹੱਥ ਲਿਆਏ ਆ ਅੱਜ ਕੱਲ੍ਹ ਸਾਰੀ ਦੁਨੀਆਂ ਦੇ ਵਿੱਚ ਸਿੱਕਾ ਸਾਡਾ ਚੱਲਦਾ ਹੈ ਬਿਲਕੁਲ ਅੱਜ ਕੱਲ੍ਹ ਸਾਰੀ ਦੁਨੀਆਂ ਦੇ ਵਿੱਚ ਸਿੱਕਾ ਸਾਡਾ ਚੱਲਦਾ ਹੈ ਇਹ ਗੱਲ ਕੋਈ ਬਹੁਤ ਪੁਰਾਣੀ ਨਹੀਂ ਕਿੱਸਾ ਬਸ ਇਹ ਕੱਲ੍ਹ ਦਾ ਹੈ ਬਿਲਕੁਲ ਅੱਜ ਕੱਲ੍ਹ ਸਾਰੀ ਦੁਨੀਆਂ ਦੇ ਵਿੱਚ ਸਿੱਕਾ ਸਾਡਾ ਚੱਲਦਾ ਹੈ ਇਹ ਕੋਈ ਗੱਲ ਪੁਰਾਣੀ ਨਹੀਂ ਕਿੱਸਾ ਬਸ ਇਹ ਕੱਲ੍ਹ ਦਾ ਹੈ ਹਰ ਧਰਮ ਤੇ ਇੱਜ਼ਤ ਕਰਨ ਹਰ ਧਰਮ ਦੀ ਇੱਜ਼ਤ ਕਰਨਾ ਬਾਬੇ ਨਾਨਕ ਤੋਂ ਸਿੱਖ ਲਿਖ ਕੇ ਆਏ ਆ ਹਰ ਧਰਮ ਦੀ ਇੱਜ਼ਤ ਕਰਨਾ ਬਾਬੇ ਨਾਨਕ ਤੋਂ ਸਿੱਖ ਕੇ ਆਏ ਹਾਂ ਇੰਡੀਆ ਦੇ ਕੋਨੇ ਕੋਨੇ ਤੋਂ ਆ ਕੇ ਸਾਰੀ ਦੁਨੀਆਂ ਤੇ ਛਾਏ ਆ ਆਪਣੀ ਸੋਨੇ ਚਾਂਦੀ ਦੇ ਹੱਥ ਲਿਆਏ ਆ ਬਾਬਾ ਥੈਂਕ ਯੂ ਜੀ ਪਿਆਰ ਨਾਲ ਹਰ ਬੰਦੇ ਨੂੰ ਮਿਲੀਏ ਬਸ ਇਹੀ ਸਾਡੀ ਕਮਜ਼ੋਰੀ ਹੈ ਪਿਆਰ ਨਾਲ ਹਰ ਬੰਦੇ ਨੂੰ ਮਿਲੀਏ ਪਰ ਇਹ ਸਾਡੀ ਕਮਜ਼ੋਰੀ ਹੈ ਵਕਤ ਦੇ ਨਾਲ ਹੀ ਬਦਲਦੇ ਰਹੀਏ ਇਹ ਸਾਡੀ ਦਸਤੂਰੀ ਹੈ ਪਿਆਰ ਨਾਲ ਹਰ ਬੰਦੇ ਨੂੰ ਮਿਲੀਏ ਬਸ ਇਹ ਸਾਡੀ ਕਮਜ਼ੋਰੀ ਹੈ ਵਕਤ ਦੇ ਨਾਲ ਹਰ ਬੰਦੇ ਨੂੰ ਮਿਲੀਏ ਇਹੀ ਸਾਡੀ ਦਸਤੂਰੀ ਹੈ ਚੰਗੀਆਂ ਸਾਰੀਆਂ ਗੱਲਾਂ ਬਜ਼ੁਰਗਾਂ ਤੋਂ ਲੈ ਕੇ ਆਏ ਹਾਂ ਬਾਬਾ ਚੰਗੀਆਂ ਸਾਰੀਆਂ ਗੱਲਾਂ ਬਜ਼ੁਰਗਾਂ ਤੋਂ ਲੈ ਕੇ ਆਏ ਹਾਂ ਇੰਡੀਆ ਦੇ ਕੋਨੇ ਕੋਨੇ ਤੋਂ ਆ ਕੇ ਸਾਰੀ ਦੁਨੀਆਂ ਤੇ ਆਏ ਹਾਂ ਸਾਰੀ ਦੁਨੀਆਂ ਤੇ ਆਪਣੀ ਸੋਨੇ ਚਾਂਦੀ ਦੇ ਹੱਥ ਲਿਆਏ ਬਿਲਕੁਲ ਰੱਬ ਉਹਨਾਂ ਦੀ ਮਦਦ ਹੈ ਕਰਦਾ ਜੋ ਆਪਣੀ ਮਦਦ ਕਰਦੇ ਨੇ ਰੱਬ ਉਹਨਾਂ ਦੀ ਮਦਦ ਹੈ ਕਰਦਾ ਜੋ ਆਪਣੀ ਮਦਦ ਕਰਦੇ ਨੇ ਬਿਲਕੁਲ ਦੌੜ ਵਿੱਚ ਅੱਗੇ ਰਹਿ ਕੇ ਵਾਂਗ ਪਤੰਗ ਦੇ ਸਮਾਨੀ ਚੜ੍ਹਦੇ ਨੇ ਹਰ ਦੌੜ ਵਿੱਚ ਅੱਗੇ ਰਹਿ ਕੇ ਵਾਂਗ ਪਤੰਗ ਸਮਾਨੀ ਚੜ੍ਹਦੇ ਨੇ ਦਲਵੀਰ ਸਿੰਘ ਨੇ ਉਸ ਤੋਂ ਬਣ ਕੇ ਬੜੇ ਬੜੇ ਯੋਧੇ ਟਾਏ ਸਨ ਲੀਡ ਸ਼ਹਿਰ ਦਾ ਫਰੈਂਡਲੀ ਆ ਦਲਵੀਰ ਸਿੰਘ ਨੇ ਉਸ ਤੋਂ ਬਣ ਕੇ ਬੜੇ ਬੜੇ ਯੋਧੇ ਟਾਏ ਸਨ ਇੰਡੀਆ ਦੇ ਕੋਨੇ ਕੋਨੇ ਤੋਂ ਆ ਕੇ ਸਾਰੀ ਦੁਨੀਆਂ ਤੇ ਛਾਏ ਹਨ ਕਾਰਾਗਰੀ ਤੇ ਮਿਹਨਤ ਆਪਣੀ ਸੋਨੇ ਚਾਂਦੀ ਦੇ ਹੱਥ ਲਿਆਏ ਬਿਲਕੁਲ ਚੰਨਣ ਦੇ ਇੱਕ ਰੁੱਖ ਆਏ ਸੀ ਅਸੀਂ ਦੂਜਿਆਂ ਨੂੰ ਮਹਿਕਾ ਦਈਏ ਚੰਨਣ ਦੇ ਇੱਕ ਰੁੱਖ ਆਏ ਸੀ ਦੁਨੀਆਂ ਨੂੰ ਮਹਿਕਾ ਦਈਏ ਜਿੱਥੇ ਜਾ ਕੇ ਅਸੀਂ ਵਜੀਏ ਜਿੱਥੇ ਜਾ ਕੇ ਅਸੀਂ ਵਸੀਏ ਆਪਣੀ ਪੇਂਦ ਚੜਾ ਲਈਏ ਚੰਨਣ ਦੇ ਰੁੱਖ ਆਏ ਚੰਨਣ ਦੇ ਇੱਕ ਰੁੱਖ ਆਏ ਸੀ ਦੂਜਿਆਂ ਨੂੰ ਮਹਿਕਾ ਦਈਏ ਜਿੱਥੇ ਜਾ ਕੇ ਅਸੀਂ ਵਸੀਏ ਆਪਣੀ ਪੇਂਦ ਚੜਾ ਲਈਏ ਇਹ ਗੱਲ ਹੈ ਸੰਤੋ ਭੁੱਲ ਨਹੀਂ ਸਕਦਾ ਆਪਣੀ ਭਾਰਤ ਮਾਂ ਲੈ ਜਾਏ ਹਾਂ ਇਹ ਗੱਲ ਸੰਤੋ ਇਹ ਭੁੱਲ ਨਹੀਂ ਸਕਦਾ ਅਸੀਂ ਆਪਣੀ ਭਾਰਤ ਮਾਂ ਲੈ ਜਾਏ ਹਾਂ ਇੰਡੀਆ ਦੇ ਕੋਨੇ ਕੋਨੇ ਤੋਂ ਆ ਕੇ ਸਾਰੀ ਦੁਨੀਆਂ ਤੇ ਛਾਏ ਹਾਂ ਮਿਹਨਤ ਆਪਣੀ ਸੋਨੇ ਚਾਂਦੀ ਦੇ ਹੱਥ ਲਿਆਏ ਹਾਂ ਸੋਨੇ ਚਾਂਦੀ ਦੇ ਹੱਥ ਲਿਆਏ ਹਾਂ ਕਿਆ ਬਾਤ ਹੈ ਬਹੁਤ ਵਧੀਆ ਸੰਤੋ ਸਾਹਿਬ ਤੁਹਾਡੀ ਕਵਿਤਾ 'ਚ ਬਹੁਤ ਰੰਗ ਹੈ ਇਹ ਸੱਚੀ ਗੱਲ ਹੈ ਥੈਂਕ ਯੂ ਬਹੁਤ ਸ਼ੁਕਰੀਆ ਸਤਿ ਸ਼੍ਰੀ ਅਕਾਲ ਜੀ ਇਹ ਸੀ ਸਾਡੇ ਸ਼ਾਇਰ ਸੰਤੋਖ ਸਿੰਘ ਸੰਤੋ ਜੀ ਜਿਹੜੇ ਕਹਿੰਦੇ ਆ ਕਿ ਇੰਡੀਆ ਦੇ ਕੋਨੇ ਕੋਨੇ ਤੋਂ ਆ ਕੇ ਅਸੀਂ ਸਾਰੀ ਦੁਨੀਆਂ 'ਤੇ ਛਾਏ ਹਾਂ ਮਿਹਨਤ ਆਪਣੀ ਕਰਦੇ ਸੋਨੇ ਚਾਂਦੀ ਵੀ ਹੱਥ ਲਿਆਏ ਹਾਂ ਸੋਨਾ ਚਾਂਦੀ ਅਸੀਂ ਆਪੇ ਬਣਾ ਲੈਂਦੇ ਹਾਂ ਕਿਉਂਕਿ ਮਿਹਨਤ ਦਾ ਜਿਹੜਾ ਇਨਸਾਨ ਮਿਹਨਤ ਕਰਦਾ ਆ ਉਹ ਕੀ ਨਹੀਂ ਅਚੀਵ ਕਰ ਸਕਦਾ ਕੁਛ ਵੀ ਅਚੀਵ ਕਰ ਸਕਦਾ ਇਹ ਸੱਚੀ ਗੱਲ ਹੈ ਜ਼ਿੰਦਗੀ ਮੈਂ ਆਪਣੀ ਕਵਿਤਾ ਜਿਹੜੀ ਆ ਉਹ ਜਾਰੀ ਰੱਖੂੰ ਜੇ ਅਗਰ ਕੋਈ ਆਇਆ ਤਾਂ ਮੇਰਾ ਖਿਆਲ ਲਾਸਟ ਰਾਊਂਡ ਮਿੰਟ ਰਹਿੰਦੇ ਹਨ ਬਹੁਤਾ ਸਮਾਂ ਨਹੀਂ ਹੈ ਕਿਉਂਕਿ ਸਾਡਾ ਇੱਥੇ ਲਾਈਨ 'ਤੇ ਸ਼ੋਅ ਨਹੀਂ ਕਰ ਰਿਹਾ ਵੀ ਸਮਾਂ ਕਿੰਨਾ ਰਹਿੰਦਾ ਹੈ ਪਰ ਜੇ ਦੋ ਤਾਂ ਇੱਕ ਦੋ ਮਿੰਟ ਹੋਣਗੇ ਬਾਕੀ ਤਾਂ ਮੈਂ ਆਪਣੀ ਕਵਿਤਾ ਦੀਆਂ ਜਿਹੜੀ ਲੈਣਾ ਉਹ ਕੰਪਲੀਟ ਕਰ ਦੇਵਾਂ ਕਿ ਜ਼ਿੰਦਗੀ ਬੁਲਬਲਾ ਹੈ ਇੱਕ ਪਾਣੀ ਚੱਲਦੇ ਪਾਣੀ ਦਾ ਜੀਵਨ ਬਣਾਓ ਸਚੇਰਾ ਪਿਆਰੇ ਰੋਸ਼ਨੀ ਕਰੋ ਗੱਲ ਨਾ ਕਰੋ ਬੰਬ ਬਰੂਦ ਅਤੇ ਲੋਕ ਤਬਾਹੀ ਦੀ ਕਿਉਂਕਿ ਅੱਗ ਤੋਂ ਬਚਿਆ ਹੈ ਕਿਹੜਾ ਪਿਆਰੇ ਰੋਸ਼ਨੀ ਕਰੋ ਪਿਆਰ ਹਮਦਰਦੀ ਅਤੇ ਸੇਵਾ ਭਾਵਨਾ ਦਾ ਲੜ ਫੜ ਕੇ ਤਿਆਗੋ ਤਕਰਾਰ ਦਾ ਵਲਗਣ ਘੇਰਾ ਪਿਆਰੇ ਰੋਸ਼ਨੀ ਕਰੋ ਇਹ ਕੂੜ ਦਾ ਚਤਰਫੇ ਫੈਲਿਆ ਜੋ ਤੰਦੂਕਾਰ ਅਸ਼ਕਾ
सच दा करो प्रकाश चुफेरा प्यारे रोशनी करो कि माया दे चक्कर ने जो गुंबद गेड़ है बनाया वो लालच दा मोह विसार प्यारे रोशनी करो उस कादर ने सृष्टि है साजी ते नूर दा एक पसारा इत्थे ना कोई उच्चा ना कोई नीवा इको जहे ने सारे प्यारे ध्यान रखना ये साडा सुनेहा है कि हर इंसान जिहड़ा आ वो इको जिहा है हाँ एक जिहड़ा ज़्यादा पढ़िया लिखिया दूए नाल शायद थोड़ा इंटैलीजेंट हो सकता पर उदा कोई किसी तो घट नहीं हो कोई छोटा नहीं हो कोई बड़ा नहीं हो उस कादर ने ओके जी जय साडे जिहड़े समा आ कहिंदे ओह इस वेले खत्म हो गया है मैं सब शायरां दा बहुत धन्नवादी हाँ ਭੈਣਾਂ ਔਰ ਭਰਾਵਾਂ ਦਾ ਜਿਨ੍ਹਾਂ ਨੇ ਹਿੱਸਾ ਲਿਆ ਅਗਲੇ ਹਫ਼ਤੇ ਆਪਾਂ ਇਸੇ ਤਰ੍ਹਾਂ ਫਿਰ ਆਪਣਾ ਕਵੀ ਦਰਬਾਰ ਸਜਾਵਾਂਗੇ ਔਰ ਹਫ਼ਤੇ ਦੀ ਉਡੀਕ ਕਰਨੀ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਸਭ ਨੂੰ ਮੇਰੀ ਪਿਆਰ ਭਰੀ ਜੈ ਗੁਰਦੇਵ ਧੰਨ ਗੁਰਦੇਵ ਜੀ